ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਸੱਚੇ ਪਾਤਸ਼ਾਹ ਚਬਰ ਛਤਰ ਤਖਤ ਦੇ ਮਾਲਕ, ਜਾਗਦੀ ਜੋਤ, ਦਸ ਪਾਤਸ਼ਾਹੀਆਂ ਦੇ ਆਤਮਕ ਸਵਰੂਪ, ਕਿਰਪਾ ਦੇ ਸਾਗਰ, ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਜ਼ੂਰ ਦੀ ਪਰਮ ਦਇਆ ਸਦਕਾ ਆਪ ਜੀ ਸਤਸੰਗਤ ਦੀਆਂ ਕੜੀਆਂ ਦਾ ਸੁੱਖ ਮਾਣ ਰਹੇ ਹੋ। ਸੱਚੇ ਪਾਤਸ਼ਾਹ ਦੀਨ ਦੁਨੀਆਂ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਹਜ਼ੂਰ ਦਾ ਜੋਤੀ ਜੋਤ ਸਮਾਉਣ ਅਸਥਾਨ ਤਖ਼ਤ ਸੱਚਖੰਡ ਸ਼੍ਰੀ ਹਜ਼ੂਰ ਸ਼੍ਰੀ ਅਬਚਲ ਨਗਰ ਸਾਹਿਬ, ਸਤਿਗੁਰੂ ਦੇ ਮਹਾਨ ਤਖ਼ਤ ਦੇ ਆਪ ਦਰਸ਼ਨ ਕਰ ਰਹੇ ਹੋ। ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਤੁਰਕੀ ਬਾਣੀ ਦੀ ਲੜੀਵਾਰ ਕਥਾ ਦਾ ਸਮਾਂ ਹੈ। ਪਿਆਰ ਸ਼ਰਧਾ ਨਾਲ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤ ਉਪਦੇਸ਼ ਮਨ ਇਕਾਗਰ ਕਰਕੇ ਸ਼ਰਵਣ ਕਰੀਏ। ਸਤਿਗੁਰੂ ਜੀ ਦੇ ਪਾਵਨ ਚਰਨਾਂ ਦਾ ਧਿਆਨ ਕਰਦੇ ਹੋਏ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤ ਨਾਮ ਸ਼੍ਰੀ ਵਾਹਿਗੁਰੂ ਜੀ, ਮਾਝ ਮਹਲਾ ਤੀਜਾ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਮਾਝ ਰਾਗ ਦੇ ਅੰਦਰ ਹਜ਼ੂਰ ਆਪਣੀ ਪਰਮ ਪਵਿੱਤਰ ਰਸਨਾ ਤੋਂ ਅੰਮ੍ਰਿਤ ਉਪਦੇਸ਼ ਦੀ ਬਖਸ਼ਿਸ਼ ਕਰਦੇ ਹਨ। ਏਕਾ ਜੋਤ ਜੋਤ ਹੈ ਸਰੇਰਾ। ਸੱਚੇ ਪਾਤਸ਼ਾਹ ਜੀ ਦੇ ਕੋਲੋਂ ਸਿੱਖਾਂ ਨੇ ਬੇਨਤੀ ਕਰਕੇ ਪੁੱਛਿਆ ਹੈ, ਗਰੀਬ ਨਵਾਜ ਸੱਚੇ ਪਾਤਸ਼ਾਹ, ਇਹ ਜੋ ਆਪ ਬਖਸ਼ਿਸ਼ ਕਰਦੇ ਹੋ ਕਿ ਸਭ ਦੇ ਅੰਦਰ ਜੋਤ ਬਿਰਾਜਮਾਨ ਹੈ, ਕੀ ਮਹਾਰਾਜ ਇਹ ਸਰੀਰਾਂ ਦੀ ਜੋਤ ਵੱਖਰੀ ਵੱਖਰੀ ਹੁੰਦੀ ਹੈ? ਇਹ ਆਪ ਕਿਰਪਾ ਕਰਕੇ ਦੱਸੋ। ਤੋ ਹਜ਼ੂਰ ਸਿੱਖਾਂ ਦਾ ਇਹ ਪ੍ਰਸ਼ਨ ਸੁਣ ਕਰਕੇ ਮਹਾਰਾਜ ਫਰਮਾਉਂਦੇ ਹਨ, ਏਕਾ ਜੋਤ ਜੋਤ ਹੈ ਸਰੇਰਾ। ਮਹਾਰਾਜ ਕਹਿੰਦੇ ਭਾਈ ਗੁਰਸਿੱਖੋ, ਜੋਤ ਤਾਂ ਇੱਕੋ ਹੀ ਹੈ ਪਰਮੇਸ਼ਰ ਦੀ, ਵਾਹਿਗੁਰੂ ਦੀ। ਸਾਰਿਆਂ ਸਰੀਰਾਂ ਦੇ ਅੰਦਰ ਉਹੋ ਹੀ ਜੋਤ ਪ੍ਰਕਾਸ਼ ਰਹੀ ਹੈ। ਜਿਹੜੀਆਂ ਖੱਟ ਜੋਤੀਆਂ ਮੰਨੀਆਂ ਹਨ, ਚੰਦਰਮਾ ਹੈ, ਸੂਰਜ ਹੈ, ਤਾਰੇ ਹਨ, ਬੁੱਧੀ ਹੈ, ਬਿਜਲੀ ਹੈ, ਅਗਨੀ ਹੈ, ਇਹਨਾਂ ਦੇ ਅੰਦਰ ਵੀ ਉਹਦੀ ਜੋਤ ਹੀ ਪ੍ਰਕਾਸ਼ਮਾਨ ਹੈ। ਮਹਾਰਾਜ ਕਹਿੰਦੇ ਭਾਈ ਇਹ ਸਰੀਰ ਦਿਸਦੇ ਹੈ ਸਾਰੇ, ਪਰ ਇਹਨਾਂ ਸਾਰਿਆਂ ਸਰੀਰਾਂ ਦੇ ਅੰਦਰ ਜੋਤ ਇੱਕੋ ਹੈ, ਉਹ ਪਰਮੇਸ਼ਰ ਵਾਹਿਗੁਰੂ ਦੀ। ਸਾਧ ਸੰਗਤ ਜੀ, ਜੋ ਇਹ ਭਿਆਨਕ ਬਿਮਾਰੀ ਚੱਲ ਰਹੀ ਹੈ, ਇਹਦੇ ਕਰਕੇ ਬੜੀਆਂ ਸਾਵਧਾਨਤਾ ਦੇ ਸਹਿਤ ਸਭ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਇੱਕ ਦੂਸਰੇ ਤੋਂ ਫਰਕ ਰੱਖੋ।
एक नूं दूसरे नाल बह के गल्लां बातां नहीं करनियां चाहीदियां, नेड़े नहीं बैठना चाहीदा। कल बड़ी दुखदाई खबर मिली सीगी, कल कोई अमृत वेले 4:30 भाई निर्मल सिंह जी सबका हजूरी रागी सचखंड श्री हरिमंदर साहिब, खबर मिली है कोई इस बीमारी दा करके ही साध संगत जी पंथ नूं सदीवी विछोड़ा दे गए। बड़े पंथ दे अनमोल रतन जिन्हां नूं मैं कहां कि सुरां दे बादशाह कहा जा सकदा है, इहो जी महाराज ने उन्हां दी सुरीली आवाज़ बख्शिश की। बड़ा वड्डा पंथ कोलों अनमोल हीरा गवाचिया, पंथ दे अंदर सोग दी लहर है। भावें कि एडे बड़े कीर्तनीए साध संगत जी पैदा करने बड़े औखे है, ते भाई साहब दी बड़ी निम्रता हुंदी सी, वो आप निम्रता नाले शब्द क्या करदे सी कि असी तां गरीब घर चों, क्योंकि मजहबी सिखां विच उहनां दा जन्म होया सीगा, ते क्या करना उहनां ने कि ये धन गुरु रामदास सच्चे पातशाह जी महाराज की कृपा है कि महाराज ने अपनी सिफत का प्रसाद साड़ी जीभा ते रखे है, जिस करके कि सब संगत सानू नमस्कार कर दियाँ। एडी निम्रता भी सी उन्हां दे अंदर, जदों सतगुरां जी का गुरता गद्दी पुरब पिछला ये लंघिया है, उदों इत्थे हाजरी भरन वास्ते आए सी, बहुत संगतां उन्हां नाल प्यार करदियां, उस सदीवी विछोड़ा पंथ नूं दे गए है। औखे समय ते परिवार नूं सच्चे पातशाह भाणा मनण दा बल बख्शिश करन, गरीब नवास सच्चे पातशाह सिखां दे पुछे हुए प्रश्न दा हजूर उत्तर दिंदे है कि सिखो जोत एक निरंकार दी है, कोई भिन्न जोत होर नहीं है। महाराज फिर भिन्न भिन्न क्यों दिखाई दिंदे सारे, जदों एक जोत वै ते महाराज एक क्यों नहीं फिर दिखाई दिंदा सारा संसार। सच्चे पातशाह जी कहिंदे जोत तां इको ही है, जो सारे शरीरां दे अंदर वो जोत प्रकाश रही है। महाराज भिन्न क्यों है, सतगुरु जी दसदे हन शब्द दिखाए सतगुर पूरा। महाराज कहिंदे द्वैत करके भिन्नता दिखाई दे रही है, जदों पूरे सतगुरु जी अपना शब्द उपदेश बख्शिश करदे है ना, पूरे गुरु जी दे उपदेश दी कमाई नाल फिर साध संगत जी एक जोत दिसन लग पैंदी है। पूरे सतगुरु जी दिखा दिंदे है शब्द दी दात दे करके, महाराज ये प्रतख कर दिंदे है कि जो कुछ तेनू जड़ जां चेतन दिस रहा है, सब दे अंदर निरंकार दी जोत वरत रही है। वेखण नू द्वैत करके जीव नू भिन्नता साध संगत जी दिखाई दिंदी है। सच्चे पातशाह जी महाराज कहिंदे आ पूरे सतगुरु जी जदों शब्द उपदेश प्रदान करदे आ ना, ते महाराज सच्चे पातशाह शब्द दी कला सिख दे अंदर धर दिंदे आ, महाराज अपने उपदेश दी शक्ति सिख दे अंदर वरता दिंदे आ कि जिहड़ी ओह द्वैत मिटदी है, भिन्न भिन्न सब कुछ सिख नू दिसणों हट जांदा है। ते महाराज कहिंदे भाई पूरे सतगुरु जी फिर प्रतख दर्शन करा दिंदे आ एक उस जोत दे, जिस निरंकार दी जोत करके सब कुछ ही महाराज कहिंदे प्रकाशमान हो रहा है। पूरे सतगुरु जी शब्द उपदेश दी शक्ति नाल दिखा दिंदे हन। आपे फर्क कितोन घट अंतर। महाराज फर्क क्यों है फिर दसो। महाराज कहिंदे आप ही कीता है सब दे अंदर, जिहड़े घट शरीर हन ना, सब दे घट जो हिरदे हन, इन्हां दे अंदर फर्क महाराज कहिंदे मेरे वाहिगुरु ने भाई आप कीता है। आप द्वैत पा करके, द्वैत नूं किसे होर ने थोड़ा पैदा कीता है, द्वैत नूं भी उत्पन्न वाहिगुरु ने आप कीता है। सच्चे पातशाह जी कहिंदे ने द्वैत पा करके मेरे वाहिगुरु ने सबना दे घट शरीरां दा जिहड़ा है ना, हिरदयां दा, सुभावां दा,
ਇਹ ਮਹਾਰਾਜ ਕਹਿੰਦੇ ਫਰਕ ਕਰ ਦਿੱਤਾ ਹੈ, ਫਰਕ ਪਾ ਦਿੱਤਾ ਹੈ। ਜਿਵੇਂ ਸਾਧ ਸੰਗਤ ਜੀ ਪਾਣੀ ਹੁੰਦਾ ਨਾ, ਅਤੇ ਪਾਣੀ ਦੇ ਅੰਦਰ ਜੇ ਹਰਾ ਰੰਗ ਪਾ ਦਿਓ ਤਾਂ ਪਾਣੀ ਹਰੇ ਰੰਗ ਨੂੰ ਕਬੂਲ ਲੈਂਦਾ ਹੈ, ਜੇ ਪਾਣੀ ਦੇ ਅੰਦਰ ਲਾਲ ਰੰਗ ਪਾ ਦਿਓ ਤਾਂ ਲਾਲ ਰੰਗ ਪਾਣੀ ਦੇ ਅੰਦਰ ਜਿਹੜਾ ਹੈ ਉਹ ਘੁਲ ਜਾਂਦਾ ਹੈ। ਜਿਹੜਾ ਵੀ ਰੰਗ ਪਾਈਏ ਨਾ, ਪਾਣੀ ਦਾ ਉਹੋ ਹੀ ਰੰਗ ਦਿਸਣ ਲੱਗ ਪੈਂਦਾ ਹੈ। ਪਰ ਆਪਣੇ ਆਪ ਵਿੱਚ ਪਾਣੀ ਦਾ ਕੋਈ ਵੀ ਰੰਗ ਨਹੀਂ ਹੈ, ਭਾਵੇਂ ਕਹਿਣ ਨੂੰ ਚਿੱਟਾ ਕਹਿ ਦਿੰਦੇ ਪਰ ਸਾਧ ਸੰਗਤ ਜੀ ਪਾਣੀ ਦਾ ਆਪਣੇ ਆਪ ਵਿੱਚ ਕੋਈ ਰੰਗ ਨਹੀਂ ਹੁੰਦਾ, ਉਹ ਸਾਰੇ ਰੰਗਾਂ ਨੂੰ ਕਬੂਲ ਲੈਂਦਾ ਹੈ। ਮਹਾਰਾਜ ਕਹਿੰਦੇ ਜੋਤ ਤਾਂ ਭਾਈ ਉੱਜਲ ਵੈ, ਬਹੁਤ ਉੱਜਲ ਪ੍ਰਕਾਸ਼ਮਾਨ ਹੈ ਉਹ ਜੋਤ, ਉਹਦੀ ਉੱਜਲਤਾਈ ਦੱਸੀ ਨਹੀਂ ਜਾ ਸਕਦੀ। ਜਿਹੜੇ ਮਹਾਰਾਜ ਕਹਿੰਦੇ ਜੀਵਾਂ ਦੇ ਅੰਦਰ ਭਾਈ ਤਮੋ ਗੁਣ ਪ੍ਰਧਾਨ ਹੁੰਦਾ, ਉਹ ਆਪਣੇ ਆਪ ਦਾ ਫਰਕ ਆਪ ਪਾ ਲੈਂਦੇ ਹੈ, ਰਜੋ ਗੁਣ ਕਰਕੇ ਅਤੇ ਸਤੋ ਗੁਣ ਕਰਕੇ। ਮਹਾਰਾਜ ਕਹਿੰਦੇ ਭਾਈ ਆਪਣਾ ਫਰਕ ਉਹ ਆਪ ਪਾਉਂਦੇ ਹੈ, ਅਤੇ ਇਹ ਅਸਲ ਵਿੱਚ ਦਵੈਤ। ਮਹਾਰਾਜ ਕਹਿੰਦੇ ਭਾਈ ਪੈਦਾ ਤਾਂ ਵਾਹਿਗੁਰੂ ਨੇ ਕੀਤੀ ਹੈ, ਤਿੰਨ ਗੁਣ ਮਹਾਰਾਜ ਨੇ ਆਪ ਹੀ ਪੈਦਾ ਕਰਕੇ ਇਹ ਫਰਕ ਜਿਹੜਾ ਹੈ ਰਜੋ ਤਮੋ ਅਤੇ ਸਤੋ ਦਾ, ਮਹਾਰਾਜ ਕਹਿੰਦੇ ਭਾਈ ਇਹ ਫਰਕ ਪਾ ਦਿੱਤਾ ਹੈ। ਜੀਆਂ ਦੇ ਵੇਖੋ ਇੱਕੇ ਮਾਤਾ ਦੇ ਉਧਰ ਤੋਂ ਬੱਚਿਆਂ ਦਾ ਜਨਮ ਹੋਇਆ ਹੁੰਦਾ, ਫਿਰ ਵੀ ਸਾਧ ਸੰਗਤ ਜੀ ਉਹਨਾਂ ਦੇ ਸੁਭਾਅ ਨਹੀਂ ਰਲਦੇ ਹਨ, ਉਹਨਾਂ ਦੀ ਖਾਣ ਦੀ ਪੀਣ ਦੀ ਪਹਿਰਨ ਦੀ ਸਭ ਪ੍ਰਕਿਰਿਆਵਾਂ ਜਿਹੜੀਆਂ ਉਹ ਵੱਖੋ ਵੱਖਰੀਆਂ ਹੁੰਦੀਆਂ, ਇਹ ਵਾਹਿਗੁਰੂ ਨੇ ਆਪ ਹੀ ਫਰਕ ਕੀਤਾ ਹੋਇਆ ਹੈ। ਕੋਈ ਵੀ ਇੱਕੋ ਜਿਹਾ ਮਹਾਰਾਜ ਪੈਦਾ ਹੀ ਨਹੀਂ ਕੀਤਾ, ਇਹ ਜਿਹੜੇ ਮਾਇਆ ਦੇ ਤਿੰਨ ਗੁਣ ਹਨ ਜਿਨ੍ਹਾਂ ਕਰਕੇ ਸਾਰੀ ਭਿੰਨਤਾ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਇੱਕ ਵਾਰੀ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖ ਜਥੇ ਸਮੇਤ ਪੰਜੋਖਰਾ ਸਾਹਿਬ ਮਹਾਂਪੁਰਖ ਆਏ ਹੋਏ ਸੀ, ਉੱਥੇ ਦੋ ਭਰਾ ਸਨ, ਜੌੜੇ ਸਨ, ਇੱਕੋ ਜਿਹੇ ਲੱਗਦੇ ਸੀ ਵੇਖਣ ਨੂੰ। ਅਤੇ ਸਿੰਘ ਕਹਿਣ ਲੱਗੇ ਕਿ ਮਹਾਰਾਜ ਵੇਖੋ ਬਾਣੀ ਵਿੱਚ ਉਪਦੇਸ਼ ਆਉਂਦਾ ਹੈ ਕਿ ਕੋਈ ਵੀ ਇੱਕੋ ਜਿਹਾ ਮਹਾਰਾਜ ਨੇ ਪੈਦਾ ਹੀ ਨਹੀਂ ਕੀਤਾ, ਅਤੇ ਮਹਾਰਾਜ ਆਹ ਵੇਖੋ ਇਹ ਦੋਵੇਂ ਇੱਕੋ ਜਿਹੇ ਹੀ ਹੈ, ਇਹਨਾਂ 'ਚ ਕੋਈ ਫਰਕ ਹੀ ਨਹੀਂ ਹੈਗਾ, ਨੈਣ ਨਕਸ਼ ਅੱਖਾਂ ਸ਼ਕਲ ਸਰੀਰ ਸਾਰਾ ਇੱਕੋ ਜਿਹਾ ਹੀ ਹੈ, ਮਹਾਰਾਜ ਇਹਨਾਂ ਦਾ ਕੋਈ ਫਰਕ ਹੀ ਨਹੀਂ, ਅਤੇ ਹੋ ਸਕਦਾ ਇਹਨਾਂ ਦੇ ਸੁਭਾਅ ਵੀ ਇੱਕ ਜਿਹੇ ਹੋਣ। ਮਹਾਂਪੁਰਖ ਕਹਿੰਦੇ ਨਹੀਂ, ਸਰੀਰ ਦਾ ਵੀ ਫਰਕ ਹੋਊਗਾ, ਜਾਓ ਵੇਖੋ ਭਲਾ। ਉਹ ਸਰੋਵਰ ਵਿੱਚ ਇਸ਼ਨਾਨ ਕਰਦੇ ਸੀ, ਇੱਕ ਦੇ ਲੱਕ ਦੇ ਉੱਤੇ ਫਲੈਰੀ ਦਾ ਦਾਗ ਸੀ, ਇੱਕ ਦੇ ਹੈ ਨਹੀਂ ਸੀਗਾ। ਤੋ ਸਾਧ ਸੰਗਤ ਜੀ ਇਹ ਫਰਕ ਵੈ, ਪਰਮੇਸ਼ੁਰ ਨੇ ਕੋਈ ਇੱਕੋ ਜਿਹਾ ਪੈਦਾ ਹੀ ਨਹੀਂ ਕੀਤਾ ਹੈ, ਵਾਹਿਗੁਰੂ ਦਾ ਇਹੋ ਜਿਹਾ ਸਾਂਚਾ ਬਣਾਇਆ ਹੋਇਆ। ਵੇਖੋ ਕਿਹੋ ਜਿਹਾ, ਸਭ ਦੀਆਂ ਸ਼ਕਲਾਂ ਸੂਰਤਾਂ ਇੱਕ ਦੂਸਰੇ ਨਾਲ ਮਿਲਦੀਆਂ ਹੀ ਨਹੀਂ ਹਨ। ਤੋ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਵਾਹਿਗੁਰੂ ਨੇ ਆਪ ਫਰਕ ਕੀਤਾ, ਬਾਹਰੋਂ ਰੂਪ ਰੰਗ ਵੇਖ ਕਰਕੇ ਅਸੀਂ ਕਿੰਨਾ ਫਰਕ ਨਾਲ ਵੇਖਦੇ ਹਾਂ, ਸੰਸਾਰ ਦੇ ਅੰਦਰ ਦੇਹ ਕਰਕੇ ਕਿੰਨਾ ਫਰਕ ਨਾਲ ਵੇਖਦੇ ਹਾਂ, ਸੁਭਾਵਾਂ ਕਰਕੇ ਕਿੰਨਾ ਫਰਕ ਨਾਲ ਵੇਖਦੇ ਹਾਂ। ਪਰ ਜਿਹਨੂੰ ਸਾਧ ਸੰਗਤ ਜੀ ਪੂਰੇ ਗੁਰੂ ਜੀ ਦੇ ਸ਼ਬਦ ਦਾ ਉਪਦੇਸ਼ ਮਿਲ ਜਾਂਦਾ ਹੈ ਨਾ, ਉਹਦੇ ਵਾਸਤੇ ਸਭ ਕੁਝ ਦਵੈਤ ਮਿਟ ਜਾਂਦੀ ਹੈ, ਭਿੰਨਤਾ ਮਿਟ ਜਾਂਦੀ ਹੈ, ਉਹਨੂੰ ਕਿਸੇ ਦਾ ਬੁਰਾ ਸੁਭਾਅ ਵੀ ਨਹੀਂ ਦਿਸਦਾ, ਉਹਨੂੰ ਕੋਈ ਗੋਰਾ ਚਿੱਟਾ ਕਾਲਾ ਰੰਗ ਵੀ ਨਹੀਂ ਦਿਸਦਾ। ਕੀ ਦਿਸਦਾ? ਉਹਨੂੰ ਸੱਚਾਈ ਦਿਸ ਰਹੀ ਹੈ, ਜੋ ਅੰਦਰ ਜੋਤ ਪ੍ਰਕਾਸ਼ਮਾਨ ਹੋ ਰਹੀ ਹੈ। ਜਿਵੇਂ ਸਾਧ ਸੰਗਤ ਜੀ ਸੋਨੇ ਦਾ ਸਰੂਪ ਅਸਲ ਵਿੱਚ ਕੀ ਹੈ? ਸੋਨਾ ਹੈ, ਪਰ ਜਦੋਂ ਉਹਦੀਆਂ ਕੋਈ ਛਾਪਾਂ ਬਣਾ ਲਵੇ, ਕੋਈ ਕਾਂਟੇ ਬਣਾ ਲਏ, ਕੋਈ ਹਾਰ ਬਣਾ ਲਏ, ਕੋਈ ਕੜਾ ਬਣਾ ਲਵੇ, ਤਾਂ ਵੇਖਣ ਵਾਲਾ ਕਹਿੰਦਾ ਹੈ ਕਿ ਇਹ ਕੜਾ ਹੈ, ਇਹ ਕੰਨਾਂ ਦਾ ਕਾਂਟਾ ਹੈ, ਇਹ ਹਾਰ ਹੈ, ਇਹ ਮੁੰਦਰੀ ਹੈ, ਇਉਂ ਉਹਦੇ ਨਾਮ ਭਿੰਨ ਭਿੰਨ ਰੱਖ ਲਏ ਹੈ। ਪਰ ਜਿਹਦੀ ਉਹਦੀ ਸੱਚਾਈ ਹੈ ਉਹ ਕੀ ਹੈ? ਸੋਨਾ ਹੈ। ਅਤੇ ਜਿਹੜਾ ਜਾਣਨ ਵਾਲਾ ਨਾ, ਉਹ ਉਹਨਾਂ ਦੀ ਬਾਹਰੀ ਸ਼ਕਲ ਨਹੀਂ ਵੇਖਦਾ, ਉਹ ਕਹਿੰਦਾ ਭਾਈ ਕਹਿਣ ਨੂੰ ਤਾਂ ਇਹ ਮੁੰਦਰੀ ਹੈ, ਕਹਿਣ ਨੂੰ ਤਾਂ ਇਹ ਕੜਾ ਹੈ, ਪਰ ਹੈਗਾ ਤਾਂ ਸੋਨਾ ਨਾ। ਇਸ ਤਰ੍ਹਾਂ ਜਿਹੜਾ ਫਰਕ ਵੈ ਨਾ, ਇਹ ਦਵੈਤ ਕਰਕੇ ਭਾਸ ਰਿਹਾ, ਜਿਹਦੀ ਸਤਿਗੁਰਾਂ ਜੀ ਨੇ ਦਵੈਤ ਮੇਟ ਦਿੱਤੀ ਹੈ, ਪੂਰੇ ਗੁਰੂ ਜੀ ਨੇ ਜਿਹਨੂੰ ਸ਼ਬਦ ਦਾ ਪ੍ਰਕਾਸ਼ ਦੇ ਦਿੱਤਾ ਹੈ, ਉਹ ਸਾਧ ਸੰਗਤ ਜੀ ਇਹ ਨਹੀਂ ਵੇਖਦਾ
कि ये बुरा है, ये भला है, ये उच्चा है, ये नीवा है। नहीं, वह सब दे अंदर वाहगुरु की जोत वेखदा है, परमेश्वर की जोत उन्हें दिखाई दिंदी है। भगत बाबा नामदेव जी कूकर विच उन्हें किवें परमेश्वर दिसदा है, तो सतसंगत जी ये एको ही जोत जिहड़ी उन्हें प्रकाशमान होई दिस पैंदी है। तो फिर कूकर दे पिछे भजदे है, महाराज मैं चौपड़ के सकदा, तुसी सुकी क्यों खाण लगे हैं, तो ये चौपड़ के छक लो। तो नामदेव जी नूं प्रतख हो के महाराज कहिंदे, नामदेव तू बड़ा तंग कीता है। कहिंदे, महाराज तंग मैं कीता है कि तुसी कीता है, इन्नी दूर भजाया है मैनू। महाराज कहिंदे, तू सानू हुण कुत्तियां विच भी वेखदा है। कहिंदे, हाँ सच्चे पातशाह, हे निरंकार, आप तो बिना कौन है। तो भगत कबीर साहब जी का निश्चा विखाया है, अग विच उहदी जोत नूं वेखदे है। कबीर साहब जी भजन करिया करदे रात नूं, ते कुछ लागे वेसवा दा घर सीगा, ते उन्होंने बड़ा ईरखा करके कि ये रात नूं वी छैणे खड़तालां वजाउंदे रहिंदे है, इन्हां दे घर नूं अग लाओ। वह अग लाती उन्होंने, ते जदों अग लगी सतसंगी जिहड़े सी उन्हां कबीर साहब नूं बाहर लियांदा, ते घर दीआं जरूरी वस्तुआं कढ़न लगे कि जिन्ना कु समान बच सकदा। जदों बाहर कढ़ कढ़ के रखदे है, ते कबीर साहब चुक चुक के फिर अग च सिटी जांदे है। ते वह कहण लगे सतसंगी कि कबीर जी तुसी इह की करदे हो, असीं तां कोई जरूरी वस्तुआं के बच जाण अग विच सड़न तों ते कम आ सकणगीआं, तुसीं फिर अग विच सिटी जांदे हो। ते कबीर साहब जी ने कहा सी, आपे पावक आपे पवना, जारा खसम ता राख है कवना। जिन्हां नूं अग विच भी वाहिगुरु की जोत दिसदी है, हवा विच भी वह आप ही उन्हां नूं दिस रहा है। इस करके महाराज कहिंदे ने, आपे फर्क फिर पढ़ दिओ। आपे फर्क की तोन घट अंतर, सारियां दे घटां दे अंदर, हिरदियां दे अंदर ते शरीरां दे अंदर। महाराज कहिंदे, ये फर्क मेरे वाहिगुरु ने आप ही कीता होया है, आप ही पा दिता है फर्क। आपे बनत बना बनिया, इस संसार दी सारी बनावट नूं ना बनत नूं बनावणिया वाहिगुरु ने आप बनाउणा कीता है। साध संगत जी, कैसी अश्चर्ज ए महाराज दी खेल वै, किहो जिहा संसार पैदा कीता है। ते साध संगत जी, कोई इको जिहा उपाया ही नहीं, पैदा ही नहीं कीता, सब वखरे वखरे भिन्न भिन्न प्रतीत हो रहे है, पर उन्हां दे अंदर सच्चाई फिर अपनी जोत दी रखी हुई है। एक जोत करके ही सारे हरकत कर रहे है, सत्ता सब दे अंदर उहदी अपनी प्रकाशमान हो रही है। सच्चे पातशाह जी महाराज कहिंदे है कि भाई, ये पूरे गुरु जी दे शब्द ज्ञान नाल उपदेश नाल गुरमुखां नूं सोझी हो आउंदी है। सूरज तां आकाश विच इक्को ही हुंदा है ना, पर जिन्ने वी हजारां ही घड़े पाणी दे भर के रखदे, उहनां विच वी प्रतीत होण लग पैंदा है। इस तरह महाराज सच्चे पातशाह जी कहिंदे ने, इस बनावट नूं, इस सारी कायनात नूं, इहदी बणत जिहड़ी है माया दे तिन्नां गुणां तों आप ही वाहिगुरु ने बना बणिया बनाउणा कीती आ। सच्चे पातशाह जी कहिंदे, असीं वारने जाने आ, अपना जियो मन वार दे हां। हर सच्चे के गुण गावणिया, जिहड़ा मेरे हरी सदा रहण वाले सच्चे परमेश्वर दे गुणा नूं गावणिया गाउणा करदा है। महाराज कहिंदे ने, सदा रहण वाले परमेश्वर दा भाई जिने जस कीता है, जिसने वाहिगुरु दे गुणा नूं गाया है, महाराज कहिंदे असीं उन्हां तों बलहार कुरबान जाने आ। पूरे गुरु जी तों जिन्हां ने इह सिखिया लै लई शब्द दी कमाई दी, ते फिर साध संगत जी द्वैत मिट गई अंदरों, एक जोत सब दे अंदर दिसण लग पई। इस तरह जिन्हां ने परमेश्वर दे गुणा नूं महाराज कहिंदे गाया, जो सच्चा है, सदा रहण वाला है, सब नूं हरियां भरियां कर देण वाला है, ऐसे वाहिगुरु दे गुण गाउण वालियां तों असीं
ਕੁਰਬਾਨ ਬਲਹਾਰ ਜਾਂਦੇ ਹਾਂ। ਬਾਜ ਗੁਰੂ ਕੋ ਸਹਿਜ ਨਾ ਪਾਏ, ਗੁਰੂ ਜੀ ਤੋਂ ਬਾਜ ਬਿਨਾ ਮਹਾਰਾਜ ਕਹਿੰਦੇ ਕੋਈ ਸਹਿਜ ਭਾਈ ਗਿਆਨ ਪਾ ਨਹੀਂ ਸਕਦਾ ਹੈ। ਗੁਰੂ ਜੀ ਤੋਂ ਬਿਨਾਂ ਕੋਈ ਚਾਹੇ ਕਿ ਮੈਨੂੰ ਗਿਆਨ ਮਿਲ ਜਾਵੇ, ਮਹਾਰਾਜ ਕਹਿੰਦੇ ਭਾਈ ਹੋ ਨਹੀਂ ਸਕਦਾ। ਕਦਾਚਿਤ ਵੀ ਜੇ ਕੋਈ ਇਹ ਇੱਛਾ ਕਰੇ ਤਾਂ ਮਹਾਰਾਜ ਕਹਿੰਦੇ ਜਿੱਦਾਂ ਭਾਈ ਮਾਤਾ ਪਿਤਾ ਤੋਂ ਬਿਨਾਂ ਪੁੱਤਰ ਨਹੀਂ ਹੋ ਸਕਦਾ ਹੈ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਪ੍ਰਮਾਣ ਦਿੱਤੇ ਹੈ ਬਹੁਤ ਸਾਰੇ ਕਿ ਗੁਰੂ ਤੋਂ ਬਿਨਾਂ ਭਾਈ ਗਿਆਨ ਹੋ ਨਹੀਂ ਸਕਦਾ ਹੈ। ਕੋਈ ਕਿੰਨਾ ਵੀ ਯਤਨ ਕਰ ਲਵੇ ਤੇ ਇਹ ਗਿਆਨ ਦੀ ਦਾਤ ਜਿਹੜੀ ਹੈ ਨਾ ਨਹੀਂ ਪ੍ਰਾਪਤ ਹੁੰਦੀ। ਜਦੋਂ ਵੀ ਗਿਆਨ ਪ੍ਰਾਪਤ ਹੁੰਦਾ ਨਾ ਉਹ ਗੁਰੂ ਜੀ ਤੋਂ ਹੀ ਪ੍ਰਾਪਤ ਹੁੰਦਾ ਹੈ। ਗੁਰੂ ਜੀ ਤੋਂ ਬਾਜ ਬਿਨਾਂ ਗਿਆਨ ਨਹੀਂ ਜੀਵ ਨੂੰ ਮਿਲ ਸਕਦਾ। ਗੁਰਮੁਖ ਸਹਿਜ ਸਮਾਵਣਿਆ, ਧੰਨ ਹਨ ਗੁਰਮੁਖ ਜਿਹੜੇ ਗੁਰੂ ਜੀ ਤੋਂ ਗਿਆਨ ਲੈ ਕਰਕੇ ਸਹਿਜ ਸ਼ਾਂਤੀ ਵਿੱਚ ਸਾਧ ਸੰਗਤ ਜੀ ਸਮਾ ਜਾਂਦੇ ਹੈ। ਸਹਿਜ ਸੁਤੇ ਹੀ ਪਰਮੇਸ਼ਰ ਦੇ ਅੰਦਰ ਅਭੇਦ ਹੋ ਜਾਂਦੇ ਹੈ। ਇਹ ਗੁਰੂ ਸਾਹਿਬ ਜੀ ਤੋਂ ਅਨੁਭਵੀ ਗਿਆਨ ਪ੍ਰਾਪਤ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਘਰ ਦੇ ਅੰਦਰ ਐਸਾ ਗਿਆਨ ਹੈ ਜਿਸ ਗਿਆਨ ਦੇ ਕਰਕੇ ਸਾਧ ਸੰਗਤ ਜੀ ਜੀਵ ਦੇ ਅੰਦਰੋਂ ਜੀਵ ਪੁਣਾ ਮਿਟ ਜਾਂਦਾ ਹੈ ਤੇ ਬ੍ਰਹਮ ਦਿਸਣ ਲੱਗ ਪੈਂਦਾ ਹੈ। ਹਰ ਥਾਂ ਤੇ ਬ੍ਰਹਮ ਦਾ ਆਭਾਸ ਹੋ ਜਾਂਦਾ ਹੈ। ਪਹਿਲਾਂ ਜਿਹੜਾ ਹੈ ਮਹਿਸੂਸ ਹੁੰਦਾ, ਫਿਰ ਹੌਲੀ ਹੌਲੀ ਪ੍ਰਤੱਖ ਹੁੰਦਾ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਪੂਰੇ ਗੁਰੂ ਜੀ ਤੋਂ ਦਾਤ ਪ੍ਰਾਪਤ ਹੁੰਦੀ ਹੈ। ਗੁਰਮੁਖ ਜਿਹੜੇ ਹੈ ਮੁਖੀ ਗੁਰੂ ਜੀ ਤੋਂ ਉਪਦੇਸ਼ ਲੈ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਇਸ ਦਾਤ ਨੂੰ ਪਾ ਲੈਂਦੇ ਆ। ਫਿਰ ਪੜ੍ਹਦੇ ਹੋ ਗੁਰਮੁਖ, ਗੁਰਮੁਖ ਸਹਿਜ ਸਮਾਵਣਿਆ, ਸਹਿਜ ਗਿਆਨ ਦੁਆਰਾ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸਮਾ ਜਾਂਦੇ ਆਪਣੇ ਨਿਜ ਸਰੂਪ ਦੇ ਅੰਦਰ। ਗੁਰਮੁਖ ਵਿਸ਼ਰਾਮ ਦੇ ਕੇ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਤੂੰ ਆਪੇ ਸੋਹ ਹੈ ਆਪੇ ਜਾਗ ਮੋਹ ਹੈ। ਹੇ ਵਾਹਿਗੁਰੂ, ਤੂੰ ਆਪ ਹੀ ਸਾਰਿਆਂ ਦੇ ਅੰਦਰ ਸਾਰਿਆਂ ਦੀ ਸੱਤਾ ਰੂਪ ਹੋ ਕਰਕੇ ਸੋਭਾ ਪਾ ਰਿਹਾ ਹੈ ਤੇ ਆਪ ਹੀ ਮਹਾਰਾਜ ਜੀਆਂ ਨੂੰ ਮਾਇਆ ਦੇ ਅੰਦਰ ਮੋਹਿਤ ਕਰ ਰਿਹਾ ਹੈ। ਵਾਹਿਗੁਰੂ ਸਭ ਦੇ ਅੰਦਰ ਸੱਤਾ ਰੂਪ ਵਿੱਚ ਸੋਭਾ ਪਾ ਰਿਹਾ ਹੈ। ਜਦੋਂ ਸੱਤਾ ਨਹੀਂ ਅੰਦਰ ਹੁੰਦੀ ਤੇ ਫਿਰ ਸਾਧ ਸੰਗਤ ਜੀ ਦੇਹ ਨੂੰ ਪਵਿੱਤਰ ਨਹੀਂ ਮੰਨਿਆ ਜਾਂਦਾ। ਭਾਵੇਂ ਕਿ ਦੇਹ ਤਾਂ ਉਦਾਂ ਵੀ ਅਪਵਿੱਤਰ ਹੀ ਹੈ, ਪਰ ਇਸ਼ਨਾਨ ਆਦਿਕ ਸੋਧ ਕਰਕੇ, ਕਿਰਿਆ ਸੋਧ ਕਰਕੇ ਬੜੀ ਬਾਹਰੋਂ ਪਵਿੱਤਰਤਾ ਹੁੰਦੀ ਹੈ, ਅੰਦਰੋਂ ਸ਼ਬਦ ਦੀ ਕਮਾਈ ਨਾਲ ਪਵਿੱਤਰਤਾ ਹੁੰਦੀ ਹੈ। ਜਿਨ੍ਹਾਂ ਨੇ ਸ਼ਬਦ ਦੀ ਕਮਾਈ ਦੇ ਸਿਖਰ ਨੂੰ ਛੋਹਿਆ ਹੈ ਉਹ ਤਾਂ ਫਿਰ ਸਾਧ ਸੰਗਤ ਜੀ ਮਹਾਰਾਜ ਨੇ ਕੱਲ ਬਚਨ ਕਿਹਾ ਸੀ ਕਿ ਉਹ ਤਾਂ ਮਰੇ ਤੇ ਜੀਵੇ ਪ੍ਰਵਾਨ ਹਨ, ਉਹਨਾਂ ਦੀ ਤਾਂ ਦੇਹ ਹੀ ਪਵਿੱਤਰ ਹੋ ਜਾਂਦੀ ਹੈ ਨਾਮ ਦੇ ਪ੍ਰਤਾਪ ਕਰਕੇ। ਪਰ ਜਿਨ੍ਹਾਂ ਨੂੰ ਮਾਇਆ ਦੇ ਮੋਹ ਨੇ ਜਿਹੜਾ ਮੋਹਿਤ ਕਰ ਲਿਆ ਹੈ, ਜਿੰਨਾ ਚਿਰ ਸਾਧ ਸੰਗਤ ਜੀ ਦੇਹ ਦੇ ਅੰਦਰ ਜੋਤ ਪ੍ਰਕਾਸ਼ਦੀ ਹੈ ਨਾ, ਜਿੰਨਾ ਚਿਰ ਸੋਭਾ ਪਾ ਰਹੀ ਹੈ ਉਹਨਾਂ ਚਿਰ ਹੀ ਸੋਹਣਾ ਲੱਗਦਾ ਹੈ ਇਹ ਸਰੀਰ, ਤੇ ਜਦੋਂ ਉਹ ਜੋਤ ਨਹੀਂ ਰਹਿੰਦੀ ਇਹ ਫਿਰ ਚਿਹਰੇ ਸੋਭਾ ਨਹੀਂ ਪਾਉਂਦੇ ਹਨ। ਇਹ ਮ੍ਰਿਤਕ ਸਰੀਰ ਜਿਹੜੇ ਹੈ ਉਹ ਬੜੇ ਡਰਾਉਣੇ ਲੱਗਦੇ ਹੈ, ਅਪਵਿੱਤਰ ਹੋ ਜਾਂਦੇ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਫਰਮਾਉਂਦੇ ਹੈ ਕਿ ਆਪ ਹੀ ਜੀਆਂ ਦੇ ਅੰਦਰ ਮੇਰਾ ਵਾਹਿਗੁਰੂ ਚੇਤਨ ਸੱਤਾ ਦੇ ਰੂਪ ਵਿੱਚ ਬੈਠਾ ਹੋਇਆ ਮਹਾਰਾਜ ਕਹਿੰਦੇ ਭਾਈ ਸੋਭਾ ਪਾ ਰਿਹਾ ਹੈ ਤੇ ਜੀਆਂ ਨੂੰ ਮਾਇਆ ਦੇ ਮੋਹ ਦੇ ਅੰਦਰ ਮੋਹਿਤ ਵੀ ਉਹ ਆਪ ਹੀ ਕਰ ਰਿਹਾ ਹੈ। ਤੂੰ ਆਪੇ ਨਦਰੇ ਜਗਤ ਪਰੋਵਹਿ, ਤੇ ਆਪਣੀ ਨਿਗਾਹ ਦੇ ਅੰਦਰ ਮਹਾਰਾਜ ਕਹਿੰਦੇ ਸਾਰੇ ਜਗਤ ਦੇ ਕਰਮਾਂ ਨੂੰ ਵੀ ਪਰੋਇਆ ਹੋਇਆ ਹੈ। ਹਰੇਕ ਜੀਵ ਦਾ ਕਰਮ ਜਿਹੜਾ ਹੈ ਨਾ ਵਾਹਿਗੁਰੂ ਦੀ ਨਿਗਾਹ ਦੇ ਥੱਲੇ ਹੈ। ਜੋ ਕੁਝ ਵੀ ਜੀਵ ਕਰਦੇ ਹੈ ਰੇ ਮਨ ਲੇਖੇ ਚੱਲ ਹੈ, ਲੇਖੇ ਬੈਸਹੇ, ਲੇਖੇ ਲੈਂਦਾ ਸਾਹਾ ਹੈ, ਸਾਰਾ ਕੁਝ ਵਾਹਿਗੁਰੂ ਦੇ ਕਰਮਾਂ ਦੇ ਜੋ ਵੀ ਜੀਵ ਕਰਦਾ ਹੈ ਉਹ ਸਾਧ ਸੰਗਤ ਜੀ ਉਹਦਾ ਲੇਖਾ ਹੋ ਰਿਹਾ ਹੈ। ਵਾਹਿਗੁਰੂ ਜੀ ਆਪਣੀ ਨਿਗਾਹ ਦੇ ਵਿੱਚ ਪਰੋ ਕਰਕੇ ਸਭ ਸੰਸਾਰ ਨੂੰ, ਸਭ ਕਾਇਨਾਤ ਨੂੰ ਰੱਖਿਆ ਹੋਇਆ ਹੈ। ਇਸੇ ਪ੍ਰਕਾਰ ਹੀ ਤੂੰ ਆਪੇ ਨਦਰੇ ਪਿਛਲੇ ਪਿਛਲੇ
तू आपे सोह है आपे जाग मोह है। हे वाहिगुरु तू तत वेत्यां दे अंदर आप ही प्रतख रूप हो करके सोह है सोभा पा रहा है। ते हे महाराज अपने स्वरूप ते वाहिगुरु तू आप ही ब्रह्म ज्ञानी नू मोह है मोहित कर रहा है। ब्रह्म ज्ञानी जेड़े है ना वो साध संगत जी परमेश्वर दे स्वरूप दे उते मोहे जांदे है। महाराज का दर्शन वेख के जिमें सिखा का मन मोहया जाता है जेड़ा जिदे तो प्रभावित वै उदा उन्दे वल नू वेख के मन मोहया जाता है। जेड़ा साध संगत जी वशई है उदा रूप वेख के मन मोहया जाता है। ते जेड़ा अंदर प्रीत कर रहा है वाहिगुरु जी दे नाल गुरु साहब दे नाल जदों गुरु साहब का दर्शन हुंदा है ते साध संगत जी नेत्र प्यार नाल सज्जल हो जाते हैं मन मोहया जाता है। धन गुरु गोबिंद सिंह सच्चे पातशाह जी महाराज इतिहास जिक्र करदा है कि हजूर जदो तखत ते सजिया करदे सीगे महाराज जी दे छबीले नैण शीश ते झूलदी सतगुरां जी दे कलगी शस्त्रां नाल सुनद बद त्यार पर त्यार प्रताप ते लाली नाल दागदा होया सतगुरां जी दा चेहरा जेड़ा भी कोई प्राणी मात्र वेखदा सी साध संगत जी उहदा चित मोहिया जांदा सीगा। सच्चे पातशाह जी दे दर्शन करके उहनूं देश काल वस्तु भुल जांदा सीगा। इहो जिहा महाराज दा दर्शन मैं हे मेरे वाहिगुरु तू आप ही ब्रह्म ज्ञानी दे अंदर बैठा होया सोभा पा रहा है। महात्मा दे अंदर तत वेतियां दे अंदर आप ही बैठा होया बड़ा सोभा पा रहा है मेरा वाहिगुरु। ते महाराज कहिंदे ने मेरा वाहिगुरु आप ही अपने स्वरूप दे उत्ते ब्रह्म ज्ञानी नूं मोहित कर रहा है। वह तत्वेते महापुरख मोहे जा रहे है उन्हां दा चित चुराया ही जांदा है वाहिगुरु वल वेख करके। सत संगत जी सुध बुद्ध भी विसर जांदी है देश काल वस्तु भुल जांदा है। ब्रह्म ज्ञानी इहो जिहा महाराज दा दर्शन वेखदे है अपने स्वरूप ते ब्रह्म ज्ञानी नूं तत्वेते नूं वाहिगुरु आप ही आकर्षित कर लैंदा है। आपे नदरे जगत परो वह। हे वाहिगुरु ये तत वेते जान लेंदे है कि अपने मेहर दी निगाह दे नाल ही तू सारे जगत नू पुरोया होया है। जेड़ा साध संगत जी धागे विचों मणका निकल जावे ना वो बिखर जांदा है। इस तरह जेड़ा सत्ता रूपी धागे विचों शरीर रूपी मणका निकलदा ना फिर साध संगत जी ओदा वजूद नहीं रहिंदा है। इस तरह जदों वाहिगुरु जी दे सत्ता रूपी धागे विचों शरीर रूपी मणका डिग जांदा है वह फिर साध संगत जी रहिंदा नहीं है। शरीर वह देहां अलोप हो जांदियां हन जिवें पंज तत्तां दा मिश्रणी ते देव है। तो फिर जिवें सतगुरां जी ने अपने साढ़े धर्म के अंदर संस्कार जिहड़ा है वह देह का लिखिया है तो साध संगत जी आग्या की है इवें फिर तत्तां च तत् रल जांदे है ये वजूद सारे फिर खत्म हो जांदे है। सच्चे पातशाह जी महाराज कहिंदे भाई ये जिहड़ा सारा जगत है ना इहनू परोया होया वाहिगुरु ने अपनी सत्ता रूपी धागे दे अंदर कोई भी हुक्म तो उल्ट नहीं चीज चल रही है। हुक्म दे विच ही सब कुछ चल रहा है। सारी कायनात वगदी हुई हवा उछलदा होया समुंदर चलदा होया सूरज चंद्रमा तारे आकाश धरती जिन्ने भी ये साध संगत जी पताल सब कुछ जो कायनात है जो ये ब्रह्मांड विच सानू दिसदा ते किन्ने ही ब्रह्मांड ने ये करोड़ां ही जिन्हां दी गिणती नहीं आउंदी सब कुछ वाहिगुरु ने अपने साध संगत जी हुक्म विच परोया होया है। वाहिगुरु दे हुक्म विच सब कुछ चल रहा है ये ब्रह्म ज्ञानियां नूं निगाह प्राप्त हो जांदी है। सच्चे पातशाह जी कहिंदे अपनी निगाह दे नाल वाहिगुरु सब नूं देख भी रहा है ते साध संगत जी सत्ता रूपी धागे विच भी सब नूं परोया होया है। तू आपे दुख सुख देवह करते। हे मेरे करता पुरख वाहिगुरु जी तुसी आप ही जीआं दे जिहड़े पाप कर्म है ना उन्हां दा भुगतान करके उन्हां नूं दुख दिंदे हो क्योंकि जिहड़ा पाप कर्म करदा साध संगत जी महाराज बाणी विच भी विधि विधान दसदे है पाप कर्म जिहड़ा बीजिया होया बीज उहनूं दुख फल लगदा है।
ਤੇ ਮਹਾਰਾਜ ਆਪ ਹੀ ਜੀਆਂ ਨੂੰ ਪੁੰਨਾਂ ਦੇ ਬਦਲੇ ਤੁਸੀਂ ਸੁੱਖ ਭੁਗਾ ਦਿੰਦੇ ਹੋ। ਜਿਹੜਾ ਸਾਧ ਸੰਗਤ ਜੀ ਪਾਪ ਤੇ ਪੁੰਨ ਵੈ ਨਾ ਇਹ ਜੀਵ ਭਾਵ ਦੇ ਵਿੱਚ ਹੀ ਰਹਿੰਦਾ ਹੈ। ਜੀਵ ਪਾਪਾਂ ਤੇ ਪੁੰਨਾਂ ਤੋਂ ਉੱਪਰ ਗੁਰੂ ਜੀ ਦਾ ਸ਼ਬਦ ਲੈ ਕੇ ਜਾਂਦਾ ਹੈ। ਜਿੱਥੇ ਸਾਧ ਸੰਗਤ ਜੀ ਕੋਈ ਪਾਪਾਂ ਦਾ ਭੈ ਨਹੀਂ ਹੁੰਦਾ ਤੇ ਪੁੰਨਾਂ ਦੀ ਚੇਸ਼ਟਾ ਨਹੀਂ ਹੁੰਦੀ, ਕਿਉਂਕਿ ਪੁੰਨ ਕਰਮ ਲੋਕ ਸੁੱਖ ਦੀ ਪ੍ਰਾਪਤੀ ਵਾਸਤੇ ਕਰਦੇ ਹੈ। ਬ੍ਰਹਮ ਗਿਆਨੀ ਨੂੰ, ਤਤਵਾ ਬੇਤੇ ਨੂੰ, ਪੂਰਨ ਅਧਿਕਾਰੀ ਨੂੰ ਇਹ ਸੰਸਾਰ ਦੇ ਸੁੱਖ ਨਹੀਂ ਚਾਹੀਦੇ ਹੁੰਦੇ, ਇਸ ਕਰਕੇ ਉਹ ਪੁੰਨਾਂ ਤੋਂ ਉੱਪਰ ਹੀ ਉੱਠ ਜਾਂਦੇ ਹੈ। ਪਰ ਕੀ ਉਹ ਪਰਉਪਕਾਰ ਨਹੀਂ ਕਰਦੇ? ਨਹੀਂ ਸਾਧ ਸੰਗਤ ਜੀ, ਉਹ ਬਹੁਤ ਵੱਡਾ ਪਰਉਪਕਾਰ ਕਰਦੇ। ਸਭ ਦੇਹਾਂ ਦੇ ਭਲੇ ਲਈ ਕਾਰਜ ਕਰਦੇ ਹੈ। ਉਹਨਾਂ ਨੂੰ ਆਪਣਾ ਸਰੀਰ ਵੀ ਪਰਉਪਕਾਰ ਹਿੱਤ ਜਿਹੜਾ ਲਾਉਣ ਵਾਸਤੇ ਚਾਅ ਹੀ ਚੜਿਆ ਰਹਿੰਦਾ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਜੀਆਂ ਦੇ ਜਿਹੜੇ ਪਾਪ ਕਰਮ ਹੈ ਨਾ ਉਹਨਾਂ ਨੂੰ ਵੇਖ ਕਰਕੇ ਇਹ ਮੇਰੇ ਵਾਹਿਗੁਰੂ ਜੀ ਕਰਤਾ ਪੁਰਖ ਜੀ ਤੁਸੀਂ ਜੀਆਂ ਨੂੰ ਪਾਪ ਕਰਮ ਵੇਖ ਕੇ ਦੁੱਖ ਜਿਹੜਾ ਹੈ ਉਹਨਾਂ ਨੂੰ ਭਗਾ ਦਿੰਦੇ ਹੋ, ਉਹਨਾਂ ਨੂੰ ਭੋਗਣਾ ਪੈਂਦਾ ਹੈ ਦੁੱਖ, ਤੇ ਜਿਹੜੇ ਪੁੰਨ ਕਰਮ ਕਰਦੇ ਹੈ ਉਹਨਾਂ ਨੂੰ ਮਹਾਰਾਜ ਉਸ ਪੁੰਨ ਦਾ ਫਲ ਜਿਹੜਾ ਆਪ ਸੁੱਖ ਭੁਗਾ ਦਿੰਦੇ ਹੋ, ਤੇ ਜਿਹੜੇ ਭਗਤੀ ਕਰਦੇ ਆ, ਨਾਮ ਜਪਦੇ ਆ, ਉਹਨਾਂ ਨੂੰ ਆਤਮਕ ਆਨੰਦ ਦਾ ਸੁੱਖ ਵੀ ਮਹਾਰਾਜ ਤੁਸੀਂ ਦੇਣ ਵਾਲੇ ਹੋ। ਗੁਰਮੁਖ ਹਾਰ ਦਿਖਾਵਣਿਆ, ਗੁਰਮੁਖਾਂ ਨੂੰ ਮਹਾਰਾਜ ਹੇ ਹਰੀ ਤੁਸੀਂ ਆਪਣਾ ਮਹਾਰਾਜ ਰੂਪ ਦਿਖਾਵਣਿਆ ਦਿਖਾਉਣਾ ਕੀਤਾ ਹੈ, ਆਪਣਾ ਸਰੂਪ ਦਿਖਾਉਣਾ ਕੀਤਾ ਹੈ। ਗੁਰਮੁਖ ਸੀ ਨਾ ਭਗਤ ਪ੍ਰਹਲਾਦ ਜੀ, ਤੇ ਫਿਰ ਕਰਤਾ ਆਪਣਾ ਰੂਪ ਵਿਖਾਇਆ, ਫਿਰ ਕਰਤਾ ਪੁਰਖ ਨੇ ਆਪਣਾ ਸਰੂਪ, ਭਾਵੇਂ ਕਿ ਨਾ ਤਾਂ ਮਾਤਾ ਦੇ ਗਰਭ ਵਿੱਚੋਂ ਉਹ ਸਰੂਪ ਜਿਹੜਾ ਸੀ ਪ੍ਰਗਟ ਹੋਇਆ ਸੀਗਾ, ਨਾ ਸਾਧ ਸੰਗਤ ਜੀ ਕਿਸੇ ਹੋਰ ਖਾਣੀ ਦੁਆਰਾ ਉਹ ਸਰੂਪ ਪ੍ਰਗਟ ਹੋਇਆ ਸੀ। ਥੰਮ ਪਾੜ ਕਰਕੇ ਗੁਰਮੁਖਾਂ ਨੂੰ ਮਹਾਰਾਜ ਤੁਸੀਂ ਐਵੇਂ ਵੀ ਦਰਸ਼ਨ ਦੇ ਦਿੰਦੇ ਹੋ। ਭਗਤ ਨਾਮਦੇਵ ਜੀ ਨੂੰ ਸਾਧ ਸੰਗਤ ਜੀ ਕਿੰਨੀ ਵਾਰ ਮਹਾਰਾਜ ਦਰਸ਼ਨ ਦਿੱਤੇ ਆ ਪ੍ਰਤੱਖ ਰੂਪ ਦੇ ਅੰਦਰ। ਇਉਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਹਰੀ ਗੁਰਮੁਖਾਂ ਨੂੰ ਤੁਸੀਂ ਮਹਾਰਾਜ ਆਪਣਾ ਆਪ ਦਿਖਾਉਂਦੇ ਹੋ, ਆਪਣਾ ਸਰੂਪ ਪ੍ਰਗਟ ਕਰ ਦਿੰਦੇ ਹੋ, ਤੇ ਨਹੀਂ ਤਾਂ ਕਹਿਣ ਨੂੰ ਹਰਨਾਖਸ਼ ਪੱਥਰ ਦਾ ਹੀ ਥੰਮ ਸਮਝਦਾ ਹੀ ਨਾ ਕਿ ਤੇਰਾ ਭਗਵਾਨ ਹੈ ਇਹਦੇ ਅੰਦਰ। ਤੇ ਨਿਰੰਕਾਰ ਨੇ ਭਗਤ ਪ੍ਰਹਲਾਦ ਜੀ ਨੂੰ ਥੰਮ ਦੇ ਵਿੱਚ ਦਰਸ਼ਨ ਦਿੱਤਾ। ਪ੍ਰਹਲਾਦ ਜੀ ਵੇਖ ਕੇ ਹੱਸਣ ਲੱਗ ਪਏ ਕਿ ਹਾਂ ਪਿਤਾ ਜੀ, ਮੇਰਾ ਵਾਹਿਗੁਰੂ ਇਹਦੇ ਅੰਦਰ ਵੀ ਬਿਰਾਜਮਾਨ ਹੈ। ਸਾਧ ਸੰਗਤ ਜੀ, ਗੁਰਮੁਖਾਂ ਨੂੰ ਆਪਣਾ ਆਪ ਜਿਹੜਾ ਹੈ ਨਾ ਉਹ ਵਾਹਿਗੁਰੂ ਦਿਖਾ ਦਿੰਦੇ ਹੈ, ਪ੍ਰਤੱਖ ਦਿਖਾ ਦਿੰਦੇ ਹੈ। ਕਿਰਪਾਨ ਚੱਕ ਕੇ ਮਾਰਨ ਲੱਗਾ ਤੇ ਕਿਰਪਾਨ ਵੱਲ ਜਦੋਂ ਤੱਕਦੇ ਹੈ ਤੇ ਕਿਰਪਾਨ ਵੱਲ ਵੇਖ ਕੇ ਵੀ ਹੱਸੇ ਹੈ ਭਗਤ ਪ੍ਰਹਲਾਦ ਜੀ। ਕਹਿੰਦੇ ਕਿਰਪਾਨ ਵੱਲ ਵੇਖ ਕੇ ਹੱਸਦਾ, ਕਹਿੰਦੇ ਪਿਤਾ ਜੀ ਉਹ ਤਾਂ ਕਿਰਪਾਨ ਵਿੱਚ ਵੀ ਆਪ ਹੀ ਬੈਠਾ ਹੋਇਆ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰਮੁਖਾਂ ਨੂੰ ਮੇਰਾ ਵਾਹਿਗੁਰੂ ਆਪਣਾ ਆਪ ਦਿਖਾ ਦਿੰਦਾ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ ਇਹ ਹਰੀ ਵਾਹਿਗੁਰੂ ਤੂੰ ਆਪਣਾ ਆਪ ਗੁਰਮੁਖਾਂ ਨੂੰ ਪ੍ਰਤੱਖ ਕਰ ਦਿੰਦਾ ਹੈ। ਆਪੇ ਕਰਤਾ ਕਰੇ ਕਰਾਏ, ਆਪ ਹੀ ਕਰਤਾ ਪੁਰਖ ਵਾਹਿਗੁਰੂ ਨੇ ਜੀਵ ਕਰੇ ਹੈ, ਕੀਤੇ ਹਨ ਪੈਦਾ, ਤੇ ਇਹਨਾਂ ਕੋਲੋਂ ਕਰਮ ਵੀ ਆਪ ਹੀ ਮੇਰੇ ਵਾਹਿਗੁਰੂ ਜੀ ਕਰਾ ਰਹੇ ਹਨ। ਆਪੇ ਸ਼ਬਦ ਗੁਰ ਮਨ ਵਸਾਏ, ਆਪ ਹੀ ਕਿਰਪਾ ਕਰਕੇ ਗੁਰੂ ਜੀ ਦਾ ਸ਼ਬਦ ਉਪਦੇਸ਼ ਜਿਹੜਾ ਨਾ ਉਹ ਮਨ ਵਿੱਚ ਵਸਾ ਦਿੰਦੇ ਆ ਵਾਹਿਗੁਰੂ ਜੀ। ਮਹਾਰਾਜ ਸੱਚੇ ਪਾਤਸ਼ਾਹ ਵੇਖੋ ਸਾਧ ਸੰਗਤ ਜੀ ਕਿੱਡਾ ਇਹ ਵੱਡਾ ਉਪਦੇਸ਼ ਹੈ, ਇਹਨੂੰ ਭਾਵ ਭਗਤੀ ਤੋਂ ਬਿਨਾਂ ਸਮਝਿਆ ਨਹੀਂ ਜਾ ਸਕਦਾ ਕਿ ਜੀਵ ਆਪ ਯਤਨ ਕਰੇ ਕਿ ਮੈਂ ਸ਼ਬਦ ਵਸਾ ਲਾਂਗਾ ਅੰਦਰ। ਸਾਧ ਸੰਗਤ ਜੀ, ਲੇਸ਼ ਮਾਤਰ ਵੀ ਹਉਮੈ ਹੋਵੇ ਨਾ ਕਿ ਸ਼ਬਦ ਮੈਂ ਵਸਾਇਆ ਹੈ, ਨਹੀਂ ਵਸਦਾ ਸ਼ਬਦ ਅੰਦਰ। ਮਹਾਰਾਜ ਕਹਿੰਦੇ ਨੇ ਵਾਹਿਗੁਰੂ ਤੁਸੀਂ ਆਪ ਹੀ ਕਿਰਪਾ ਕਰਦੇ ਹੋ ਤੇ ਗੁਰਮੁਖਾਂ ਦੇ ਅੰਦਰ ਮਹਾਰਾਜ ਗੁਰੂ ਜੀ ਦਾ ਸ਼ਬਦ ਵਸਾ ਦਿੰਦੇ ਹੋ। ਫਿਰ ਪੜ੍ਹ ਦਿਓ, ਆਪੇ ਸ਼ਬਦ ਗੁਰ ਮਨ ਵਸਾਏ, ਆਪ ਹੀ ਮਹਾਰਾਜ ਹੈ ਵਾਹਿਗੁਰੂ ਤੁਸੀਂ ਗੁਰੂ ਜੀ ਦਾ ਸ਼ਬਦ ਜਿਹੜਾ ਉਪਦੇਸ਼ ਹੈ ਉਹਨੂੰ ਮਨ ਵਿੱਚ ਵਸਾ ਦਿੰਦੇ ਹੋ। ਸ਼ਬਦ ਉਪਜੈ ਅੰਮ੍ਰਿਤ ਬਾਣੀ, ਸ਼ਬਦ ਦੀ ਕਮਾਈ ਨਾਲ ਗੁਰਸਿੱਖਾਂ ਦੇ ਅੰਦਰ ਸਾਧ ਸੰਗਤ ਜੀ ਉਪਜ ਪੈਂਦੀ ਹੈ। ਜਿਹੜੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਨਾ ਇਹ ਅੰਮ੍ਰਿਤ ਰੂਪ, ਕਈਆਂ ਨੂੰ ਗੁਰਮੰਤਰ ਦਾ ਜਾਪ ਕਰਦਿਆਂ ਬਾਣੀ ਸੁੱਤੇ ਪਿਆ ਚੱਲਣ ਲੱਗ ਪੈਂਦੀ ਹੈ, ਕਈਆਂ ਨੂੰ ਬਾਣੀ ਪੜ੍ਹਦਿਆਂ ਗੁਰਮੰਤਰ ਚੱਲਣ ਲੱਗ ਪੈਂਦਾ ਹੈ। ਬਾਣੀ ਤੇ ਗੁਰਮੰਤਰ ਆਪਸ ਦੇ ਅੰਦਰ ਅਭੇਦ ਹੈ।
जिन्हें गुरु साहब का उपदेश कमाया ना, महाराज कहिंदे भाई उन्हू बाणी जिहड़ी है ना मिठी लगती है अमृत वांग, इन्हां उन्हां नू इह रस बाणी अंदर प्रगट कर दिंदी है। सचे पातशाह जी महाराज कहा है कि भाई ये गुरबाणी मिठी है, अमृत की धारा है, ये प्राप्त उन्हू हुंदी है जिहड़ा गुरु जी के उपदेश नू कमाउंदा है। सतगुरु जी के उपदेश नू जिन्हां ने कमाया है, साधना कीती है, सचे पातशाह जी महाराज उन्हां दे अंदर ये मिठी धारा बाणी दी प्रगट कर दिंदे अमृत वर्गी। गुरमुख आख सुना वणिया, गुरमुख आख करके साध संगत जी जदों आखना भाव कथन करदे ना ते दूसरे नू भी सुना बणिया नाम सुणाउंदे आ, उन्हू कहिंदे भाई आप तू भी सुन लै तेरा भी भला हो जाएगा। जिवें भाई परागा जी ने उस शाहूकार दा भला कर दिता सीगा, ओ बुखार उन्नू चढ़िया, भाई साहब लंगर वास्ते लकड़ां कटदे हुंदे सीगे ते उन्नू ताप चढ़िया, उहदे कोलों तुरिया ना जावे, ते भाई साहब ने वेख्या बड़ा आतर होया, दिन भी ढाले पै गया, कहण लगे की गल है भाई बड़ा तंग लगदा, कहिंदा महाराज ताप चढ़िया होया ते हुण तां दिन ढाले पै गया, कोई जिहड़ा वगारी भी नहीं मिलना कि मेरा समान चुक के ही लै चले। भाई परागा जी कहिंदे भाई समान तां फिर जे तूं कहिंदा ते असीं चक लैने आ, उह कहिंदा महाराज मजदूरी की लाओगे। भाई परागा जी कहिंदे मजदूरी साडी कोई नहीं, मजदूरी ये है जां तां सानू बाणी सुणावीं ते जां फिर साडे कोलों सुणी। कहिंदा महाराज मैं तां नहीं बाणी पढ़नी जाणदा, ते जे तुसी जानदे हो तो मैं सुनदा चलांगा, जे तुसी सुनाओगे तां। भाई साहब सुखनी साहब दा पाठ करदे गए ते उह सुनदा शाहूकार उहदा नगर आ गया। जदों भाई साहब उहदा भार गंढ जिहड़ी सी रख के तुरन लगे ते गुरमुख परोपकारी हुंदे आ, नाम अपने मुख तो कथन कीता सी, शाहूकार नूं सुनाया सी, भाई साहब दे मन च फुरना आ गया कि भई ये शाहूकार उहदे मत्थे वल वेखिया, लेख पढ़ ले तां मर जाणा इन शाहूकार ने। ते फिर शाहूकार नूं कहण लगे कि पासे हो के साडी इक गल सुन लै, तेरे लाभ दी गल है। कहिंदा महाराज दसो। शाहूकार नूं कहिंदे अज तो तूं अठवें दिन चढ़ाई कर जाणा, बड़ा डरिया सुन के। कहिंदे गल है भी हुण जिन्ना तेरा सवास सी उह तां तेरे मुक गया है, पर गल इह है भी तैनूं साडी आ संगत चेते रहूगी मरन तों वी बाद। जिहड़ा तू साडा संग कीता है ना, सुखमनी साहिब दा पाठ सुणिया, इह तैनूं चेते रहूगा। ते जदों तेरा हिसाब होण लगे ना, लेखा होण लगे, तैनूं उदों पुछिया जाऊगा कि दस तूं सतसंगत कीती है, ते तैनूं सतसंगत दा फल पहलां दईए कि जां तेरे कीते कर्मां दा फल भुगा दईए। कहिंदे साडी संगत दा करके तैनूं इह गल ज्ञान विच रहेगी, ते तूं कहीं कि महाराज मैनूं पहलों जिहड़ी आ ना संगत दा फल दे दिओ। कहिंदे संगत दा फल सचखंड हुंदा है, भावें तैनूं किन्ना चिर भी प्राप्त होवे। ਉੱਥੇ ਫਿਰ ਕਹਿੰਦੇ ਅੱਜ ਤੋਂ ਤੀਸਰੇ ਦਿਨ ਅਸੀਂ ਸਰੀਰ ਛੱਡ ਜਾਣਾ, ਅੱਗੇ ਹੀ ਮਿਲਾਂਗੇ ਤੈਨੂੰ, ਬਾਕੀ ਅਸੀਂ ਆਪੇ ਸਾਂਭ ਲਾਂਗੇ, ਤੂੰ ਇੰਨੀ ਗੱਲ ਚੇਤੇ ਰੱਖੀਂ। ਕਹਿਣ ਲੱਗਾ ਚੰਗਾ ਮਹਾਰਾਜ। ਤੋਂ ਸਾਧ ਸੰਗਤ ਜੀ, ਭਾਈ ਪਰਾਗਾ ਜੀ ਵੀ ਇਤਿਹਾਸ ਨੇ ਜ਼ਿਕਰ ਕੀਤਾ ਹੈ, ਕਈ ਇਹਨਾਂ ਸਾਖੀਆਂ 'ਤੇ ਬੜੇ ਵਿਅੰਗ ਕੱਸਦੇ ਆ ਜਿਨ੍ਹਾਂ ਨੂੰ ਸ਼ਰਧਾ ਨਹੀਂ ਹੈ। ਭਾਈ ਸਾਹਿਬ ਜੀ ਜਦੋਂ ਆਪਣਾ ਸਰੀਰ ਤਿਆਗ ਗਏ ਨਾ, ਅਤੇ ਗਰੀਬ ਨਿਵਾਸ ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ ਭਾਈ ਪਰਾਗਾ ਜੀ ਜਦੋਂ ਸੱਚਖੰਡ ਜਾ ਬਰਾਜੇ, ਉਸ ਸਮੇਂ ਕਹਿੰਦੇ ਸ਼ਾਹੂਕਾਰ ਜਦੋਂ ਫਿਰ ਸਾਧ ਸੰਗਤ ਜੀ ਇਹ ਆਪਣੀ ਆਈ ਤੇ ਚੜ੍ਹਾਈ ਕੀਤਾ, ਜਦੋਂ ਮਰ ਗਿਆ ਸ਼ਾਹੂਕਾਰ ਤੇ ਇਹਨੂੰ ਉਹ ਸੰਗਤ ਦਾ ਬਲ ਕਰਕੇ ਗੱਲ ਚੇਤੇ ਰਹੀ ਤੇ ਪੁੱਛਿਆ ਕਿ ਭਾਈ ਇਹਨੇ ਇੱਕ ਪੂਰੇ ਪੁਰਖ ਦੀ ਸੰਗਤ ਕੀਤੀ ਹੈ, ਬ੍ਰਹਮ ਗਿਆਨੀ ਗੁਰੂ ਮਹਾਰਾਜ ਦੇ ਸਿੱਖ ਦੀ ਸੰਗਤ ਕੀਤੀ ਹੈ, ਦੱਸ ਵੀ ਤੈਨੂੰ ਉਸ ਸੰਗਤ ਦਾ ਫਲ ਪਹਿਲਾਂ ਭੁਗਤਾਈਏ ਕਿ ਤੇਰੇ ਕੀਤੇ ਜਿਹੜੇ ਸਾਰੀ ਉਮਰ 'ਚ ਬੁਰੇ ਕਰਮ ਆ ਉਹਨਾਂ ਦਾ ਫਲ ਤੂੰ ਪਹਿਲਾਂ ਭੋਗਣਾ ਚਾਹੁੰਦਾ। ਚੇਤੇ ਰਹੀ ਗੱਲ, ਸ਼ਾਹੂਕਾਰ ਉਸੇ ਸਮੇਂ ਕਹਿੰਦਾ ਮਹਾਰਾਜ ਮੈਨੂੰ ਪਹਿਲਾਂ ਨਾ ਉਸ ਮਹਾਂਪੁਰਖ ਦੀ ਕੀਤੀ ਸੰਗਤ ਦਾ ਫਲ ਦੇ ਦਿਓ। ਅਤੇ ਕਹਿਣ ਲੱਗੇ ਚੰਗਾ ਭਾਈ ਸੰਗਤ ਦਾ ਫਲ ਵੇਖੋ ਕੀ ਹੈ। ਕਹਿੰਦੇ ਸੰਗਤ ਦਾ ਫਲ ਤਾਂ ਸੱਚਖੰਡ ਵੈ। ਕਹਿੰਦੇ ਇਹਨੂੰ ਇੰਨੀਆਂ ਘੜੀਆਂ ਜਿਹੜੀਆਂ ਨਾ ਉਹ ਸੱਚਖੰਡ ਭੇਜਿਆ ਜਾਵੇ। ਜਦੋਂ ਜਮਦੂਤ ਲੈ ਕਰਕੇ ਤੁਰੇ ਅਤੇ ਸੱਚਖੰਡ ਵੱਲ ਨੂੰ ਸਾਧ ਸੰਗਤ ਜੀ ਜਮਦੂਤ ਨਹੀਂ ਜਾ ਸਕਦੇ, ਉਹਨੂੰ ਦੂਰੋਂ ਦਿਖਾ ਕੇ ਕਹਿੰਦੇ ਆ ਉਹ ਸੱਚਖੰਡ ਹੈ, ਟਾਈਮ ਪੂਰਾ ਹੋਣ 'ਤੇ ਆ ਜਾਈ, ਇੱਥੇ ਹੀ ਤੈਨੂੰ ਉਡੀਕਦੇ ਹਾਂ। ਜਦੋਂ ਇਹ ਸ਼ਾਹੂਕਾਰ ਚਲਿਆ ਗਿਆ ਅਤੇ ਜਦੋਂ ਅੰਦਰ ਪ੍ਰਵੇਸ਼ ਕੀਤਾ
अंदर साध संगत जी कीर्तन हुंदा है, भाई परागा जी बड़े जुड़ करके महाराज का जस पे करते हैं, शाहूकार ने भाई परागा जी नू पहचान लिया, ते भाई परागा जी ने शाहूकार नू पहचान लिया, बैठा होया चिंता कर रहा कि हुण समा मेरा पूरा हो जाना है, मैं उठ करके इथों चले जाना, किन्ना सुख वै, मन उथे ही परच गया उस सुख दे अंदर, दिल नहीं करदा उथों उठ के जाण नू, पर डरदा पिया शाहूकार, उहदे दिल दी हालत जाण के भाई परागा जी ने कहा, शाहूकारा की फुरने करदा मन दे अंदर, कहिंदा महाराज उह बाहर मैनू जम उडीकदे, हुण मैनू सजावां भोगणियां पैणियां। भाई परागा जी कहिंदे, जिथे तू आउणा सी आ गया, इत्थे जमदूत अंदर नहीं आ सकदे, तू उठ के बाहर ना जावीं, इह जिथे तू आउणा सी पहुंच गया है, ये साध संगत जी उन्हां दे आख दे कह के सुनाउण दा फल वै, जे करके उन्हां दी संगत कोई करे ना ते सच्चे पातशाह महाराज उन्हां नूं वी तार दिंदे आ, किसी पूर्ण पुरख दे मुख तों वाहिगुरु दा सुनिया होया नाम इन्हां साध संगत जी सुखदाई हुंदा है। सच्चे पातशाह जी महाराज कहिंदे, भाई रब दे प्यारियां दा सुभाअ है, अपने मुख तों आखदे आ, कथन करदे आ, जिहड़ा कोई होर भी लागे होवे सुने ते उहदा भी भला हो जावे, सुणाउंदे हन अपने मुख तों आख के कह के वाहिगुरु दीआं सिफतां नूं। आपे करता आपे भुगता, आप ही सृष्टि दा करन वाला है, ते आप ही जीव रूप हो करके महाराज कहिंदे वाहिगुरु भाई भोगां नूं भोगण वाला है, इसे प्रकार ही आपे करता आपे भुगता, आप ही सृष्टि नूं पैदा कीता है ते आप ही भुगता है, महाराज कहिंदे भाई भोगण वाला भाव नाश करन वाला है, आप ही सृष्टि दी करता पुरख है, उत्पत्ति करन वाला है, पालना करन वाला है, ते भुगता महाराज कहिंदे लै करन वाला भी वाहिगुरु आप ही है। जदों महाराज कहिंदे भाई उदकर्ख शक्ति करदा ना, उदों इह देहां बन जांदियां हन, ते जदों आकर्षण शक्ति खिच लैंदे ना महाराज, उदों सारियां देहां खत्म हो जांदियां हन, अपने आप विच आप ही विराजमान हुंदा है। इस करके महाराज कहिंदे भाई करता पुरख पैदा करन वाला उह आप है, ते भुगता लै करन वाला भी वाहिगुरु आप है। बंधन तोड़े सदा है मुक्ता, जेड़ा साध संगत जी वाहिगुरु दे नाम नाल जुड़दा ना, उहदे सारे बंधना नूं मेरा वाहिगुरु तोड़ दिंदा है, उहदे अंदर जेड़े करता भुगता दे बंधन हुंदे आ ना, उहनां नूं तोड़ दिंदा है, उह ब्रह्म ज्ञानी फिर सदा ही साध संगत जी मुक्त हो जांदे आ, करता भुगता दे उहनां दे बंधन जेड़े आ टुट जांदे आ। सच्चे पातशाह जी कहिंदे भाई उह मुक्त पुरख हो जांदे आ। सदा मुक्त आपे है सच्चा, क्योंकि उह सच्चा सदा रहण वाला करता पुरख आप सदा ही मुक्त रूप है, आप उहनू किसे प्रकार दा वी बंधन नहीं है। उह साध संगत जी जिवें जीआं नू बंधन पए हुंदे आ ना, इवें वाहिगुरू नू कोई बंधन नहीं। हां जदों सतगुरु जी भगत दा प्यार दसदे आ ते उदों महाराज ओ प्रेम दा बंधन दसदे आ। सच्चे पातशाह जी महाराज कहिंदे आ कि इहो जिहा भगत प्यार करदे आ, इहो जी प्रीत करदे आ कि ओ प्रेम दे बंधन दे अंदर जो हम बांधे मोह फास, हम प्रेम बंधन तुम बांधे, अपने छूटन को जतन करो, हम छूटे तुम आराधे। ओ बंधन प्रेम दा बंधन है, पर जेड़े जीआं नूं बंधन पए हुंदे आ ना, सच्चे पातशाह जी महाराज कहिंदे भाई इहो जिहा बंधन उस करता पुरख वाहिगुरु नूं नहीं है, जगों के जिहड़ा करता पुरख वाहिगुरु नाल जुड़दा है उहदे बंधन सारे ही जिहड़े आ ना उह टुट जांदे आ, नाश हो जांदे आ। इसे करके भगतां ने कहा महाराज तुसीं सानूं बंधन पाए सी, जो हम बांधे मोह फास, तुसीं मोह दी फाई दा सानूं बंधन पाया सी महाराज, असीं तुहाडा नाम जप करके उस बंधन तों छुट गए आ, असी हुण तुहानू प्रेम दा बंधन पा रहे, तुसी अपने छुट्टण दा कोई यतन करो, ये प्रेम दी बात वै। महाराज कहिंदे भाईओ वाहिगुरु सदा ही मुक्त रूप वै, जिहड़ा भी पुरख उस वाहिगुरु दा आवाहन करदा है, गुरु जी दे शब्द द्वारा कमाई करदा है, वाहिगुरु जी उसनू भी सारे बंधना तो तोड़ के मुक्त कर दिंदे हन,
क्योंकि वो आप मुक्त पुरख है सदा रहन वाला परमेश्वर। सदा मुक्त आपे है सच्चा सच्चा सदा रहन वाला परमेश्वर आप सदा मुक्त रूप है। आपे अलख लखावणिया आप ही गुरु जी द्वारा अपने ना लखे जान वाले अरख स्वरूप नू लखावणिया लखा दंदा है। मेरा वाहिगुरु जना दिंदा है अपने प्यार विच वेख करके के भगत दी प्रीत जिहड़ी है ओ अटुट लग गई है ते प्यार दे विच आ करके अपना स्वरूप जिहड़ा सी जिहड़ा नहीं सी लखिया जा सकदा उस नू मेरे वाहिगुरु जी लखा दिंदे आ जना दिंदे आ। आपे माया आपे छाया सचे पातशाह जी महाराज कहिंदे भाई माया रूप भी ओ आप ही है क्योंकि पैदा आप कीती है ना ते फिर इस करके महाराज कहिंदे माया रूप भी वो आप है ते छाया जिहड़ी साध संगत जी प्रतिबिंब है परछाई है ये परछाई रूप भी प्रतिबिंब रूप भी वो आप है। जिहड़ी माया है ना ये जड़ रूप है ये साध संगत जी चेतन नहीं है इहदे विच कोई शक्ति नहीं पर जदों परमेश्वर वाहिगुरु इहनू चलाउंदे आ ना ਇਹਦੇ ਵਿੱਚ ਪਰਮੇਸ਼ਰ ਦੀ ਆਪਣੀ ਸ਼ਕਤੀ ਪ੍ਰਵੇਸ਼ ਕਰਦੀ ਤੇ ਫਿਰ ਇੰਨੀ ਪ੍ਰਬਲ ਹੋ ਜਾਂਦੀ ਹੈ ਮਾਇਆ ਕਿਸੇ ਕੋਲੋਂ ਵੀ ਜਿੱਤੀ ਨਹੀਂ ਜਾਂਦੀ ਹੈ। ਇਸੇ ਕਰਕੇ ਇਹਦੇ ਅੰਦਰ ਜਿਹੜੀ ਸ਼ਕਤੀ ਹੈ ਨਾ ਉਹ ਪਰਮੇਸ਼ਰ ਵਾਹਿਗੁਰੂ ਦੀ ਵਰਤ ਰਹੀ ਹੈ। ਜਿਵੇਂ ਹਥੌੜਾ ਹੁੰਦਾ ਹੈ ਚਲਾਉਣ ਵਾਲਾ ਤੇ ਹਥੌੜਾ ਆਪਣੇ ਆਪ ਵਿੱਚ ਕੋਈ ਜਿੰਦਾ ਥੋੜੋ ਹੈ ਪਰ ਹਥੌੜੇ ਨੂੰ ਜਦੋਂ ਚਲਾਉਣ ਵਾਲਾ ਬੜਾ ਬਲ ਧਾਰ ਕੇ ਚਲਾਉਂਦਾ ਹੈ ਉਹਦੀਆਂ ਬਾਹਾਂ ਦੀ ਸ਼ਕਤੀ ਹਥੌੜੇ ਅੰਦਰ ਪ੍ਰਵੇਸ਼ ਕਰਦੀ ਹੈ। ਜੇ ਕੋਈ ਬੱਚਾ ਚਲਾਵੇ ਤੇ ਉਹਦੇ ਬਲ ਨਾਲ ਚੱਲੇਗਾ ਜੇ ਕੋਈ ਜਵਾਨ ਚਲਾਵੇ ਬਲ ਦੇ ਸਹਿਤ ਤੇ ਉਹਦੀਆਂ ਬਾਹਾਂ ਦਾ ਬਲ ਹਥੌੜੇ ਅੰਦਰ ਪ੍ਰਵੇਸ਼ ਕਰ ਜਾਂਦਾ। ਇਸ ਮਾਇਆ ਨੂੰ ਚਲਾਉਂਦਾ ਕੌਣ ਹੈ? ਵਾਹਿਗੁਰੂ ਆਪ ਚਲਾਉਂਦੇ ਹੈ। ਇਸ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਕਿ ਮਾਇਆ ਰੂਪ ਵੀ ਭਾਈ ਉਹ ਆਪ ਹੈ। ਜਦੋਂ ਭਗਤਾਂ ਨੂੰ ਗਿਆਨ ਹੋ ਜਾਂਦਾ ਨਾ ਤੇ ਸਤ ਸੰਗਤ ਜੀ ਉਹਨਾਂ ਕੋਲ ਮਹਾਰਾਜ ਦਾ ਭਾਵੇਂ ਕਿ ਪਹਿਲਾਂ ਮਹਾਰਾਜ ਉਹ ਪਰਖ ਲੈਂਦੇ ਆ ਨਾ ਤੇ ਜਦੋਂ ਮਾਇਆ ਨੂੰ ਵੀ ਉਹ ਪਰਮੇਸ਼ਰ ਰੂਪ ਕਰਕੇ ਵੇਖਦੇ ਆ ਤੇ ਮਹਾਰਾਜ ਫਿਰ ਹੱਸ ਪੈਂਦੇ ਵੇਖ ਕਰਕੇ ਕਿ ਮੇਰਾ ਭਗਤ ਤਾਂ ਮਾਇਆ ਵਿੱਚ ਵੀ ਮੈਨੂੰ ਹੀ ਵੇਖ ਰਿਹਾ ਹੈ ਉਹ ਛਲ ਵਿੱਚ ਵੀ ਮੈਨੂੰ ਹੀ ਵੇਖ ਰਿਹਾ ਹੈ ਉਹ ਸਮਝਦਾ ਹੀ ਨਹੀਂ ਕਿ ਇਹ ਮਾਇਆ ਛਲ ਕਰ ਰਹੀ ਹੈ। ਨਹੀਂ ਭਗਤ ਕਹਿੰਦੇ ਮਹਾਰਾਜ ਤੁਹਾਡੇ ਤੋਂ ਬਿਨਾਂ ਹੋਰ ਕੋਈ ਕੌਣ ਹੈ। ਇਸ ਕਰਕੇ ਉਹਨਾਂ ਕੋਲ ਮਾਇਆ ਹਟ ਹੀ ਜਾਂਦੀ ਹੈ ਫਿਰ ਕਿਉਂਕਿ ਮਹਾਰਾਜ ਮਾਇਆ ਨੂੰ ਫਿਰ ਉੱਥੋਂ ਖਿੱਚ ਹੀ ਲੈਂਦੇ ਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮਾਇਆ ਰੂਪ ਵੀ ਭਾਈ ਪਰਮੇਸ਼ਰ ਆਪ ਹੈ ਅਤੇ ਜਿਹੜਾ ਇਸ ਪ੍ਰਕਾਰ ਉਹਦਾ ਪ੍ਰਤੀਬਿੰਬ ਹੈ ਇਹ ਛਾਇਆ ਰੂਪ ਪ੍ਰਤੀਬਿੰਬ ਵੀ ਉਹਦੀ ਸੱਤਾ ਵੀ ਉਹ ਆਪ ਹੀ ਹੈ ਨਾ ਸੱਤਾ ਹੀ ਪੈ ਰਹੀ ਹੈ ਸਭ ਦੇ ਅੰਦਰ ਪ੍ਰਤੀਬਿੰਬ ਹੀ ਪੈ ਰਿਹਾ ਹੈ ਤੇ ਮਾਇਆ ਦੇ ਪ੍ਰਭਾਵ ਕਰਕੇ ਸਾਰਾ ਸੰਸਾਰ ਮਾਟੀ ਕਪੂਤਰਾ ਕੈਸੇ ਨਚਤ ਹੈ ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਇਹ ਸਾਰਾ ਸੰਸਾਰ ਮਾਇਆ ਦੀ ਪਰਛਾਈ ਪੈ ਰਹੀ ਹੈ ਛਾਇਆ ਪੈ ਰਹੀ ਹੈ ਇਹ ਪ੍ਰਤੀਬਿੰਬ ਛਾਇਆ ਵੀ ਉਹ ਆਪ ਹੈ ਤੇ ਮਹਾਰਾਜ ਕਹਿੰਦੇ ਭਾਈ ਮਾਇਆ ਰੂਪ ਵੀ ਉਹ ਆਪ ਹੈ। ਵਾਹਿਗੁਰੂ ਆਪੇ ਮੋਹ ਸਭ ਜਗਤ ਉਪਾਇਆ ਆਪ ਹੀ ਸਾਰੇ ਜਗਤ ਦੇ ਅੰਦਰ ਸਰੀਰਾਂ ਦਾ ਮੋਹ ਫਿਰ ਉਪਾਇਆ ਹੈ ਪੈਦਾ ਕੀਤਾ ਹੈ ਤੇ ਨਹੀਂ ਤਾਂ ਸਾਧ ਸੰਗਤ ਜੀ ਕੋਈ ਕਿਸੇ ਨਾਲ ਜਿਹੜਾ ਹੈ ਉਹ ਸੰਬੰਧ ਹੀ ਨਾ ਰੱਖਦਾ। ਮਹਾਰਾਜ ਕਹਿੰਦੇ ਨੇ ਮੇਰੇ ਵਾਹਿਗੁਰੂ ਨੇ ਸਰੀਰਾਂ ਦਾ ਮੋਹ ਵੀ ਆਪ ਪੈਦਾ ਕੀਤਾ ਕਿੱਧਰੋਂ ਵੀ ਜਾਵੇ ਸਵੇਰ ਤੋਂ ਲੈ ਕੇ ਸ਼ਾਮ ਨੂੰ ਘਰ ਮੁੜਨ ਦੀ ਇੱਛਾ ਹੁੰਦੀ ਹੈ ਘਰੇ ਚੱਲੀਏ ਘਰੇ ਚੱਲੀਏ ਮੋਹ ਹੀ ਖਿੱਚਦਾ ਨਾ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਆਪ ਹੀ ਮੇਰੇ ਵਾਹਿਗੁਰੂ ਨੇ ਇਹ ਜੀਆਂ ਦੇ ਅੰਦਰ ਮੋਹ ਵੀ ਆਪ ਹੀ ਪੈਦਾ ਕੀਤਾ ਹੈ ਤੇ ਭਗਤ ਵੇਖ ਲੈਂਦੇ ਹੈ ਕਿ ਉਹ ਆਪ ਹੀ ਸਭ ਦੇ ਅੰਦਰ ਵਸਿਆ ਹੋਇਆ ਹੈ। ਇਸ ਕਰਕੇ ਸੱਤ ਸਰੂਪ ਨੂੰ ਸੱਚਾਈ ਨੂੰ ਗ੍ਰਹਿਣ ਕਰ ਲੈਂਦੇ ਆ ਧਾਰਨ ਕਰ ਲੈਂਦੇ ਆ। ਮੋਹ ਦੇ ਵਿੱਚ ਕੀ ਹੈ ਵਿਕਾਰਾਂ ਦੇ ਵਿੱਚ ਕੀ ਹੈ ਉਹ ਵੇਖ ਲੈਂਦੇ ਆ ਕਿ ਮਹਾਰਾਜ ਦੀ ਸੱਤਾ ਕਰਕੇ ਹੀ ਹਰਕਤ ਕਰ ਰਹੇ ਆ ਇਹ ਹੈ ਤਾਂ ਆਪਣੇ ਆਪ ਵਿੱਚ ਇਹ ਜੀਵਤ ਨਹੀਂ ਪਰ ਜਦੋਂ ਫੁਰਨੇ ਰੂਪ ਵਿੱਚ ਆ ਕਰਕੇ ਸਾਧ ਸੰਗਤ ਜੀ ਕਹਿੰਦੇ ਆ ਜਿਹੜਾ ਇਹ ਵਾਇਰਸ ਵੈ ਬਾਹਰ ਮਰਿਆ ਹੀ ਹੁੰਦਾ ਇਹ ਇਵੇਂ ਨਹੀਂ ਜੀਂਦਾ ਹੁੰਦਾ ਪਰ ਕਹਿੰਦੇ ਜਦੋਂ ਜੀਵ ਦੇ ਅੰਦਰ ਚਲੇ ਜਾਂਦਾ ਉਦੋਂ ਜੀਂਦਾ ਹੋ ਜਾਂਦਾ। ਇਹ ਕਾਮ ਵੀ ਕ੍ਰੋਧ ਵੀ ਲੋਭ ਵੀ ਮੋਹ ਹੰਕਾਰ ਆਪਣੇ ਆਪ ਵਿੱਚ ਜਿਉਂਦੇ ਨਹੀਂ ਹਨ ਮਰੇ ਹੀ ਹੋਏ ਹੁੰਦੇ ਹੈ ਪਰ ਜਦੋਂ ਫੁਰਨੇ ਰੂਪ ਵਿੱਚ ਜੀਵ ਦੇ ਅੰਦਰ ਆ ਜਾਂਦੇ ਉਦੋਂ ਜਿਉਂਦੇ ਹੋ ਜਾਂਦੇ। ਉਦੋਂ ਫਿਰ ਸਾਧ ਸੰਗਤ ਜੀ ਕਾਮੀ ਕੋਲੋਂ ਕਿਹੋ ਜਿਹੀਆਂ ਵਾਸ਼ਨਾਵਾਂ ਦੇ ਕਰਮ ਹੋ ਜਾਂਦੇ ਹੈ
ਲੋਭੀ ਕੋਲ ਕਿਹੋ ਜਿਹੇ ਪਾਪ ਹੋ ਜਾਂਦੇ ਆ, ਕ੍ਰੋਧੀ ਕੋਲ ਕਿਹੋ ਜਿਹੇ ਨੁਕਸਾਨ ਹੋ ਜਾਂਦੇ ਆ। ਹੈ ਤਾਂ ਇਹ ਵੀ ਨਿਰਜੀਵ ਹੀ, ਪਰ ਜਦੋਂ ਜੀਵ ਦੇ ਫੁਰਨੇ ਰੂਪ ਵਿੱਚ ਅੰਦਰ ਆਉਂਦੇ ਆ ਨਾ, ਉਦੋਂ ਇਹ ਜਿਉਂਦੇ ਹੋ ਜਾਂਦੇ ਆ। ਤੇ ਸਤਸੰਗਤ ਜੀ, ਇਹਨਾਂ ਦੇ ਅੰਦਰ ਵੀ ਜਿਹੜੀ ਸੱਤਾ ਹੈ ਨਾ ਛਾਇਆ ਰੂਪ ਦੇ ਅੰਦਰ, ਉਹ ਮਹਾਰਾਜ ਕਹਿੰਦੇ ਭਾਈ ਪ੍ਰਤੀਬਿੰਬ ਸਭ ਦੇ ਅੰਦਰ ਵਾਹਿਗੁਰੂ ਦਾ ਹੀ ਪੈ ਰਿਹਾ, ਉਹ ਆਪ ਹੀ ਹੈ ਸਭ ਨੂੰ ਹਰਕਤ ਦੇਣ ਵਾਲਾ। ਤੇ ਭਗਤ ਉਸ ਸੱਚਾਈ ਨੂੰ ਸਮਝ ਜਾਂਦੇ, ਇਸ ਕਰਕੇ ਉਹਨਾਂ ਵਾਸਤੇ ਕਾਮ ਵੀ ਮਰ ਜਾਂਦਾ, ਕ੍ਰੋਧ ਵੀ ਮਰ ਜਾਂਦਾ, ਲੋਭ ਵੀ ਮੋਹ ਵੀ ਸਭ ਮਰ ਜਾਂਦੇ ਉਹਨਾਂ ਵਾਸਤੇ, ਕਿਉਂਕਿ ਉਹਨਾਂ ਦੇ ਅੰਦਰ ਫੁਰਨੇ ਰੂਪ ਵਿੱਚ ਇਹ ਗ੍ਰਹਿਣੀ ਚੀਜ਼ਾਂ ਹੁੰਦੀਆਂ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਮੋਹ ਵਿੱਚ ਵੀ ਆਪ ਹੀ ਸਰੀਰਾਂ ਦੇ ਮੋਹ ਵਿੱਚ ਸਾਰੇ ਜਗਤ ਨੂੰ ਇਹ ਵਾਹਿਗੁਰੂ ਤੁਸੀਂ ਮੋਹ ਛੱਡਿਆ ਹੈ। ਆਪੇ ਗੁਣ ਦਾਤਾ ਗੁਣ ਗਾਵੇ, ਆਪੇ ਹੀ ਗੁਣਾਂ ਦਾ ਦਾਤਾ ਹੈ ਤੇ ਗੁਣਾਂ ਦੇ ਗਾਉਣ ਦੀ ਦਾਤ ਵੀ ਆਪ ਹੀ ਬਖਸ਼ਿਸ਼ ਕਰਦਾ। ਫਿਰ ਪੜਦੇ ਹੋ, ਆਪੇ ਮੋਹ ਸਭ ਜਗਤ ਉਪਾਇਆ, ਆਪੇ ਗੁਣ ਦਾਤਾ ਗੁਣ ਗਾਵੇ, ਆਪ ਹੀ ਗੁਣਾਂ ਦਾ ਦਾਤਾ ਹੈ, ਗੁਣਾਂ ਦੇ ਦੇਣ ਵਾਲਾ ਹੈ ਤੇ ਆਪ ਹੀ ਜਗਿਆਸੂ ਰੂਪ ਹੋ ਕਰਕੇ, ਪੂਰਨ ਅਧਿਕਾਰੀ ਰੂਪ ਹੋ ਕਰਕੇ ਗੁਣਾਂ ਨੂੰ ਗਾ ਵੀ ਆਪ ਰਿਹਾ ਹੈ। ਦਾਤਾ ਰੂਪ ਗੁਰੂ ਰੂਪ ਆਪ ਹੈ, ਗੁਰੂ ਰੂਪ ਹੋ ਕਰਕੇ ਗੁਣਾਂ ਦੀਆਂ ਦਾਤਾਂ ਦੇਣ ਵਾਲਾ ਵੀ ਮੇਰਾ ਵਾਹਿਗੁਰੂ ਆਪ ਹੈ। ਤੇ ਭਾਈ ਪਾਰੋ ਜੀ ਵਰਗੇ ਬ੍ਰਹਮ ਗਿਆਨੀ ਗੁਰਸਿੱਖਾਂ ਦੇ ਅੰਦਰ ਬਹਿ ਕਰਕੇ ਆਪਣੇ ਜਸ ਨੂੰ ਗਾਉਣ ਵਾਲਾ ਵੀ ਵਾਹਿਗੁਰੂ ਆਪ ਹੈ। ਆਪੇ ਆਖ ਸੁਣਾਵਣਿਆ, ਆਪ ਹੀ ਗੁਰੂ ਰੂਪ ਹੋ ਕਰਕੇ ਆਖਣ ਵਾਲਾ ਹੈ ਤੇ ਆਪ ਹੀ ਕਿਰਪਾ ਕਰਕੇ ਸੁਣਾ ਰਿਹਾ ਹੈ ਸੱਚੇ ਪਾਤਸ਼ਾਹ ਜੀ। ਮਹਾਰਾਜ ਕਹਿੰਦੇ ਭਾਈ ਗੁਰੂ ਸਾਹਿਬ ਦੇ ਅੰਦਰ ਵੀ ਬੈਠਾ ਹੋਇਆ ਵਾਹਿਗੁਰੂ ਆਪ ਹੀ ਕਥਨ ਕਰ ਰਿਹਾ ਹੈ ਸੱਚ ਉਪਦੇਸ਼ ਨੂੰ, ਤੇ ਸਿੱਖ ਦੇ ਅੰਦਰ ਬੈਠਾ ਹੋਇਆ ਸੁਣ ਵੀ ਆਪ ਹੀ ਰਿਹਾ ਹੈ। ਇਹ ਅਵਸਥਾ ਸਾਧ ਸੰਗਤ ਜੀ ਸਿਖਰ ਦੀ ਅਵਸਥਾ ਹੈ ਜੋ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਿਖਾ ਰਹੇ ਹੈ, ਜੋ ਭਾਈ ਪਾਰੋ ਜੀ ਵਰਗੇ ਬ੍ਰਹਮ ਗਿਆਨੀ ਮਹਾਂਪੁਰਖਾਂ ਨੂੰ ਮਹਾਰਾਜ ਬਖਸ਼ੀ, ਜਿਨ੍ਹਾਂ ਨੂੰ ਕੁਝ ਹੋਰ ਦੂਸਰਾ ਭਿੰਨ ਦਿਖਾਈ ਨਹੀਂ ਸੀ ਦਿੰਦਾ, ਇੱਕ ਵਾਹਿਗੁਰੂ ਦਾ ਸਰੂਪ ਹੀ ਦਿਖਾਈ ਦਿੰਦਾ। ਮਹਾਰਾਜ ਕਹਿੰਦੇ ਭਾਈ ਗੁਰੂ ਰੂਪ ਹੋ ਕਰਕੇ ਆਪ ਹੀ ਸੁਣਾ ਰਿਹਾ ਹੈ ਸਭ ਦੇ ਤਾਈ ਨਾਮ ਦੀ ਮਹਿਮਾ। ਆਪੇ ਕਰੇ ਕਰਾਏ ਆਪੇ, ਆਪ ਹੀ ਵਾਹਿਗੁਰੂ ਨੇ ਕੀਤੇ ਆ ਬ੍ਰਹਮਾ ਵਰਗੇ ਦੇਵਤੇ ਤੇ ਉਹਨਾਂ ਕੋਲੋਂ ਆਪ ਹੀ ਸ੍ਰਿਸ਼ਟੀ ਉਤਪੰਨ ਕਰਵਾ ਰਿਹਾ ਏ। ਆਪੇ ਥਾਪ ਉਥਾਪੇ ਆਪੇ, ਆਪ ਹੀ ਥਾਪਣ ਵਾਲਾ ਹੈ ਬਣਾਉਣ ਵਾਲਾ ਹੈ ਤੇ ਆਪ ਹੀ ਉਥਾਪਣ ਪੱਟਣ ਵਾਲਾ ਹੈ ਨਾਸ਼ ਕਰਨ ਵਾਲਾ ਹੈ। ਆਪ ਹੀ ਜੀਵ ਦੇ ਅੰਦਰ ਗਿਆਨ ਨੂੰ ਸਥਾਪਿਤ ਕਰਨ ਵਾਲਾ ਹੈ, ਆਪ ਹੀ ਅਗਿਆਨ ਨੂੰ ਪੱਟ ਦੇਣ ਵਾਲਾ ਹੈ, ਆਪ ਹੀ ਦੈਵੀ ਸੰਪਦਾ ਨੂੰ ਥਾਪਣ ਵਾਲਾ ਹੈ ਸਤ ਸੰਤੋਖ ਦਇਆ ਧਰਮ, ਆਪ ਹੀ ਅੰਦਰੋਂ ਸਾਧ ਸੰਗਤ ਜੀ ਜਿਹੜੀ ਆਸੁਰੀ ਸੰਪਦਾ ਹੈ ਪੰਜੇ ਵਿਸ਼ੇ ਪੰਜੇ ਵਿਕਾਰ ਆਸਾ ਤ੍ਰਿਸ਼ਨਾ ਉਸ ਨੂੰ ਪੱਟ ਦੇਣ ਵਾਲਾ ਪਰਲੋ ਕਰ ਦੇਣ ਵਾਲਾ ਹੈ। ਆਪ ਹੀ ਮਹਾਰਾਜ ਕਹਿੰਦੇ ਭਾਈ ਜੀਆਂ ਨੂੰ ਸਭ ਗੁਣ ਥਾਪਣ ਵਾਲਾ, ਔਗੁਣਾਂ ਨੂੰ ਉਥਾਪਣ ਵਾਲਾ, ਨਾਸ਼ ਕਰਨ ਵਾਲਾ ਹੈ। ਤੁਝ ਤੇ ਬਾਹਰ ਕਛੂ ਨਾ ਹੋਵੇ, ਵਾਹਿਗੁਰੂ ਤੇਰੇ ਤੋਂ ਬਾਹਰਾ ਤਾਂ ਕੁਝ ਵੀ ਨਹੀਂ ਹੋ ਸਕਦਾ ਹੈ। ਤੂੰ ਆਪੇ ਕਰ ਲਾਵਣਿਆ, ਆਪ ਹੀ ਸਭ ਜੀਆਂ ਨੂੰ ਮਹਾਰਾਜ ਜਿੱਥੇ ਜਿੱਥੇ ਆਪ ਨੂੰ ਪਾਉਂਦਾ ਹੈ ਮਹਾਰਾਜ ਉੱਥੇ ਉੱਥੇ ਕਾਰਾਂ ਦੇ ਅੰਦਰ ਲਾਵਣਿਆ ਲਾਉਣਾ ਕੀਤਾ ਹੈ। ਲਾਉਣ ਵਾਲੇ ਹੋ, ਜਿਹੋ ਜਿਹੋ ਜੀ ਕਾਰ ਆਪ ਨੂੰ ਪਾਉਂਦੀ ਹੈ ਉਹਨਾਂ ਉਹਨਾਂ ਕਾਰਾਂ ਵਿੱਚ ਮਹਾਰਾਜ ਜੀਵ ਲੱਗ ਰਹੇ ਹੈ। ਲਾਉਣ ਵਾਲੇ ਹੋ ਆਪ, ਆਪੇ ਮਾਰੇ ਆਪ ਜੀਵਾਏ, ਆਪ ਹੀ ਮਹਾਰਾਜ ਜੀਆਂ ਨੂੰ ਜਿਹੜਾ ਹੈ ਮਾਰਨ ਵਾਲੇ ਹੋ ਤੇ ਆਪ ਹੀ ਮਹਾਰਾਜ ਜੀਆਂ ਨੂੰ ਜੀਵਨ ਦਾਨ ਦੇਣ ਵਾਲੇ ਹੋ, ਕਿਉਂਕਿ ਸਾਧ ਸੰਗਤ ਜੀ ਮਰਨਾ ਤੇ ਜਿਉਣਾ ਜਿਹੜਾ ਨਾ ਇਹ ਕਿਸੇ ਦੇ ਹੱਥ ਵਿੱਚ ਨਹੀਂ ਹੈ, ਬਿਮਾਰੀਆਂ ਦੇ ਬਹਾਨੇ ਬਣਦੇ ਹੈ। ਜਿਹੋ ਜਿਹਾ ਵਾਹਿਗੁਰੂ ਨੇ ਲਿਖ ਦਿੱਤਾ ਹੈ ਨਾ, ਮਹਾਰਾਜ ਕਹਿੰਦੇ ਉਦੋਂ ਦਾ ਭਾਈ ਜਦੋਂ ਇਹ ਹੁਕਮ ਆ ਜਾਂਦਾ ਨਾ ਤੇ ਉਦੋਂ ਸਾਧ ਸੰਗਤ ਜੀ ਫਿਰ ਮਹਾਰਾਜ ਕਹਿੰਦੇ ਨੇ ਜਿਨਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ, ਉਹਨਾਂ ਨੂੰ ਭਾਈ ਫਿਰ ਮਰਨਾ ਹੀ ਪੈਂਦਾ ਹੈ। ਸਮਾਂ ਜਦੋਂ ਆ ਜਾਂਦਾ ਵਾਹਿਗੁਰੂ ਦਾ ਲਿਖਿਆ ਹੋਇਆ ਹੁਕਮ ਤੇ ਜਦੋਂ ਵਾਹਿਗੁਰੂ ਨੇ ਜਿਵਾਉਣਾ ਹੈ, ਫਿਰ ਸਾਧ ਸੰਗਤ ਜੀ ਕਿੰਨਾ ਕੋਈ ਭਾਵੇਂ ਬਿਮਾਰੀਆਂ ਵੀ ਆ ਕੇ ਗ੍ਰਸ ਲੈਣ, ਮਹਾਰਾਜ ਉਹਨਾਂ ਚੋਂ ਆਪੇ ਹੀ ਕੱਢ ਕੇ ਸੱਚੇ ਪਾਤਸ਼ਾਹ ਜੀ ਫਿਰ ਤੰਦਰੁਸਤੀਆਂ ਬਖਸ਼ ਦਿੰਦੇ ਆ। ਇਸ ਤਰ੍ਹਾਂ ਮਹਾਰਾਜ ਫਰਮਾਉਂਦੇ ਆ ਇਸੇ ਪ੍ਰਕਾਰ ਹੀ, ਆਪੇ ਮਾਰੇ ਆਪ ਜੀਵਾਏ। ਮਹਾਰਾਜ ਕਹਿੰਦੇ ਭਾਈ ਜੀਵਤ ਭਾਵ ਤੋਂ ਮਾਰਨ ਵਾਲਾ ਵੀ ਵਾਹਿਗੁਰੂ ਆਪ ਹੈ। ਜਦੋਂ ਅੰਦਰੋਂ ਰਸਾਂ ਕਸਾਂ ਦੀ ਸਾਰੀ ਭੁੱਖ ਹੀ ਮਿਟ ਜਾਂਦੀ ਹੈ, ਕੋਈ ਅੰਦਰ ਇੱਛਾ ਹੀ ਨਹੀਂ ਰਹਿੰਦੀ ਹੈ, ਜੀਵਤ ਭਾਵ ਤੋਂ ਮਾਰਨ ਵਾਲਾ ਵੀ ਆਪ ਹੈ ਤੇ ਜੀਵਨ ਦਾਨ ਦੇਣ ਵਾਲਾ ਨਾਮ ਦੇ ਵਿੱਚ
ਪ੍ਰੀਤੀ ਦੇ ਅੰਦਰ ਭਗਤੀ ਦੇ ਅੰਦਰ ਜੀਵਨ ਦਾਨ ਦੇਣ ਵਾਲਾ ਵੀ ਵਾਹਿਗੁਰੂ ਆਪ ਹੈ। ਆਪੇ ਮੇਲੇ ਮੇਲ ਮਿਲਾਏ, ਆਪ ਹੀ ਕਿਰਪਾ ਕਰਕੇ ਮੇਲੇ ਹੈ ਜਿਨ੍ਹਾਂ ਨੂੰ ਮੇਲਿਆ ਹੈ, ਗੁਰੂ ਸਾਹਿਬ ਦੇ ਮੇਲ ਵਿੱਚ ਮਿਲਾ ਕਰਕੇ ਆਪਣੇ ਵਿੱਚ ਮੇਲ ਲਏ ਹਨ। ਸੇਵਾ ਤੇ ਸਦਾ ਸੁਖ ਪਾਇਆ, ਸਤਿਗੁਰੂ ਜੀ ਦੀ ਸੇਵਾ ਤੋਂ ਮਹਾਰਾਜ ਕਹਿੰਦੇ ਭਾਈ ਸਦਾ ਹੀ ਸੁਖ ਪਾਇਆ ਗੁਰਮੁਖਾਂ ਨੇ। ਜਿਸ ਕਿਸੇ ਨੇ ਵੀ ਆਤਮਕ ਆਨੰਦ ਦਾ ਸੁਖ ਪਾਇਆ ਹੈ ਉਹ ਮੇਰੇ ਵਾਹਿਗੁਰੂ ਜੀ ਦੀ ਸੇਵਾ ਤੋਂ ਹੀ ਪਾਇਆ ਹੈ। ਗੁਰਮੁਖ ਸਹਿਜ ਸਮਾ ਬਣਿਆ, ਧੰਨ ਹਨ ਗੁਰਮੁਖ ਜਿਹੜੇ ਸੇਵਾ ਕਰਦੇ ਹੋਏ ਸਹਿਜ ਗਿਆਨ ਦੇ ਦੁਆਰਾ ਸਮਾ ਗਏ ਵਾਹਿਗੁਰੂ ਦੇ ਅੰਦਰ। ਆਪੇ ਉੱਚਾ ਉੱਚੋ ਹੋਏ, ਮਹਾਰਾਜ ਕਹਿੰਦੇ ਭਾਈ ਆਪ ਹੀ ਉੱਚਾ ਹੈ, ਇੰਨਾ ਉੱਚਾ ਹੈ ਕਿ ਜਿਹੜੇ ਜੀਵ ਹਨ ਇਹ 84 ਲੱਖ ਜੂਨ ਤੋਂ ਉੱਚੇ ਹੈ, ਇਹਨਾਂ ਤੋਂ ਉੱਚੇ ਦੇਵਤੇ ਹੈ, ਉੱਚਿਆਂ ਤੋਂ ਉੱਚਾ ਮਹਾਰਾਜ ਕਹਿੰਦੇ ਭਾਈ ਆਪ ਹੀ ਵਾਹਿਗੁਰੂ ਹੋ ਰਿਹਾ। ਅੱਜ ਉੱਚਾ ਤਾਕਾ ਦਰਬਾਰਾ, ਜਿਸ ਆਪ ਵਿਖਾਲੇ ਸੋ ਵੇਖਾ ਕੋਈ, ਜਿਹਨੂੰ ਆਪ ਵਿਖਾਲਦਾ ਨਾ ਆਪਣਾ ਸਰੂਪ, ਮਹਾਰਾਜ ਕਹਿੰਦੇ ਉਹ ਕੋਈ ਭਾਈ ਵੇਖ ਸਕਦਾ ਹੈ ਵਾਹਿਗੁਰੂ ਦੇ ਸਰੂਪ ਨੂੰ, ਕਿਉਂਕਿ ਬਿਰਤੀ ਉੱਚੀ ਚੱਕੀ ਜਾਣੀ ਸਾਧ ਸੰਗਤ ਜੀ ਆਪਣੇ ਵਸ ਨਹੀਂ, ਗੁਰੂ ਸਾਹਿਬ ਕਿਰਪਾ ਕਰਦੇ ਹੈ। ਜਿਵੇਂ ਜਹਾਜ਼ ਤੇ ਚੜੇ ਹੋਈਏ ਤੇ ਥੱਲੇ ਧਰਤੀ ਸਾਰੀ ਦਿਸਣ ਲੱਗ ਪੈਂਦੀ ਹੈ ਨਾ, ਇਵੇਂ ਬਿਰਤੀ ਉੱਚੀ ਚਲੇ ਜਾਂਦੀ ਹੈ, ਜਦੋਂ ਉੱਚੀ ਚਲੀ ਜਾਂਦੀ ਹੈ ਸੁਰਤ ਫਿਰ ਉੱਚੇ ਪਰਮੇਸ਼ਰ ਦਾ ਦਰਸ਼ਨ ਵੇਖਦੀ ਹੈ। ਜਾਂ ਮਹਾਰਾਜ ਤੁਸੀਂ ਆਪ ਹੀ ਵਿਖਾਲਦੇ ਹੋ ਨਾ ਤਾਂ ਫੇਰ ਹੀ ਮਹਾਰਾਜ ਕੋਈ ਵੇਖ ਸਕਦਾ ਆਪ ਦਾ ਉੱਚਾ ਦਰਸ਼ਨ। ਨਾਨਕ ਨਾਮ ਵਸੈ ਘਟ ਅੰਤਰ, ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਨਾਮ ਗੁਰੂ ਅਮਰਦਾਸ ਸਾਹਿਬ ਜੀ ਫਰਮਾਉਂਦੇ ਉਹਨਾਂ ਦੇ ਘੱਟ ਹਿਰਦੇ ਦੇ ਅੰਦਰ ਵਸ ਜਾਂਦਾ ਏ। ਆਪੇ ਵੇਖ ਵਿਖਾਲਣਿਆ, ਆਪ ਹੀ ਮਹਾਰਾਜ ਕਹਿੰਦੇ ਭਾਈ ਵੇਖਦਾ ਹੈ ਤਤ ਵੇਤਾ ਹੋ ਕਰਕੇ ਆਪਣੇ ਸਰੂਪ ਨੂੰ, ਤੇ ਮਹਾਰਾਜ ਕਹਿੰਦੇ ਗੁਰੂ ਰੂਪ ਹੋ ਕਰਕੇ ਆਪ ਹੀ ਵਿਖਾਲਣ ਵਾਲਾ ਹੈ ਉਸ ਸਰੂਪ ਦੇ ਤਾਂ ਹੀ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਭਾਈ ਘੱਟ ਹਿਰਦੇ ਦੇ ਅੰਦਰ ਨਾਮ ਵਸਦਾ ਹੈ ਨਾ ਆ ਕਰਕੇ, ਆਪ ਉਹ ਵੇਖ ਲੈਂਦੇ ਉਸ ਪਾਵਨ ਸਰੂਪ ਨੂੰ ਤੇ ਵਿਖਾਲਣਿਆ ਦੂਸਰੇ ਨੂੰ ਵੀ ਵਿਖਾਲਣ ਦੇ ਸਮਰੱਥ ਹੁੰਦੇ ਹੈ। ਜਿਵੇਂ ਸ਼ੀਸ਼ੇ ਵਿੱਚ ਆਪਣਾ ਮੂੰਹ ਵੇਖੀਏ ਤੇ ਦਿਸਦਾ ਨਾ, ਤੇ ਦੂਸਰੇ ਦੇ ਮੂਹਰੇ ਕਰ ਦਈਏ ਕਿ ਲੈ ਤੂੰ ਵੇਖ, ਉਹਨੂੰ ਵੀ ਦਿਸ ਪੈਂਦਾ ਹੈ। ਬ੍ਰਹਮ ਗਿਆਨੀ ਇਵੇਂ ਸਾਧ ਸੰਗਤ ਜੀ ਆਤਮਾ ਨੂੰ ਚਮਕਾ ਦਿੰਦੇ ਹੈ, ਲਿਸ਼ਕਾ ਦਿੰਦੇ ਹੈ। ਬ੍ਰਹਮ ਗਿਆਨੀ ਦੀ ਸੰਗਤ ਹੀ ਇੰਨੀ ਮਹਾਂਪੁਰਖ ਦੀ ਪਵਿੱਤਰ ਹੁੰਦੀ ਹੈ ਕਿ ਆਪ ਉਹਨਾਂ ਨੇ ਵਾਹਿਗੁਰੂ ਨੂੰ ਵੇਖਿਆ ਹੁੰਦਾ, ਦਰਸ਼ਨ ਕੀਤੇ ਹੁੰਦੇ ਹੈ ਤੇ ਵਿਖਾਲਣਿਆ ਸਾਧ ਸੰਗਤ ਜੀ ਦੂਸਰੇ ਨੂੰ ਵੀ ਵਿਖਾਲ ਦਿੰਦੇ ਹੈ ਜਿਹੜਾ ਸੰਗਤ ਕਰਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਹਜ਼ੂਰ ਦਾ ਇਹ ਅੰਮ੍ਰਿਤ ਪਵਿੱਤਰ ਉਪਦੇਸ਼ ਹਿਰਦੇ ਚ ਵਸੇ, ਹੋਈਆਂ ਭੁੱਲਾਂ ਬਖਸ਼ ਲੈਣੀਆਂ ਜੀ। ਆਪੇ ਉੱਚਾ ਉੱਚੋ ਹੋਏ, ਜਿਸ ਆਪ ਵਿਖਾਲੇ ਸੋ ਵੇਖਾ ਕੋਈ, ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਿਖਾਲਣਿਆ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।